वाहिगुरु जी का खालसा, वाहिगुरु जी की फतेह। वाहिगुरु जी की फतेह। परम सम्मान जो गुरु स्वारियों, अज असी पीपीटी राही शब्द की विचार, जो शब्द आप जी दे सामने स्क्रीन पर डिस्प्ले है, भगत कबीर जी का उच्चारण किया हुआ शब्द सुरह है कि जैसी तेरी चाल, तेरी पूंछड़ उपर चमक बाल। इसकी विचार भी राजा सिंह जी साढ़े नाल सांझी करनगे। ये शब्द क्वेश्चन आंसर के विच सानू सवाल आया सी भी दर्थ बहुत समझाओ, तो उस करके शब्द असी अज लिया है, तो यदि विचार भी राजा सिंह जी कर रहे हैं। भी राजा सिंह जी, वाहिगुरु जी का खालसा, वाहिगुरु वाहिगुरु जी जी की की फतेह। फतेह। क्यों कार सतनाम करता पुरख निर्भव निर्वै अकाल मूर्त अजूनी सैवं गुरप्रसाद। वाहगुरु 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 वाहगुरु। वाहिगुरु जी का खालसा, वाहिगुरु जी की फतेह। तो गुरु सारियो, ये शब्द जिहड़ा स्क्रीन ते डिस्प्ले हो रहा है, अज इहदी आपां रल मिल के विचार करनी है साध संगत जी। तो शब्द है बसंत राग विच कबीर साहब जी का, ये उच्चारण किया बसंत कबीर जीओ। एक ओंकार सतगुर प्रसाद। सुरा की जैसी तेरी चाल, तेरी पूछट ऊपर चमक बाल। इस घर में है सो तू ढूंढ खाए, और किसी ही के तू मत ही जा रहा। चाकी चाटे चून खाए, चाकी का चीथरा कहाँ ले जाए। छीके पर तेरी बहुत डीठ, मत लकड़ी सोटा तेरी परे पीठ। कह कबीर भोग पले कीन, मत को मारे ईंट टे। तो कबीर साहब जी ने यह जो शब्द लिखा सात संगत जी, ये उन्होंने एक कूकर की मिसाल लैके नक्शा तो कूकर का खिंचया, पर उपदेश सानू दिता। तो ये शब्द शुरू ही इत्थों दा, सुरह की जैसी तेरी चाल। सुरह का अर्थ है गां गाई। सुरह की जैसी तेरी चाल, तेरी पूंछट ऊपर चमक वाल। कबीर साहब जी एक कूकर नू संबोधन करके कह रहे हैं कि भाई तेरी चाल जिहड़ी है वह तो गां वर्गी है, और तेरी जिहड़ी पूंछट है जिन्हों आपां पूछल कहने हैं, पूछ कहने हैं, उहदे ते वाल भी बड़े सोहणे चमकदे पए ने, बड़ा तू थमक थमके चलदा। तो सत संगत जी, इस दी शब्द विचार आपां सांझी करन तों पहलां मैं एक बेनती करदे हाँ कि धन गुरु नानक पातशाह जी ने जिहड़ा निर्मल पंथ चलाया, उहदे विच जितनियां धर्म दे नां ते कर्मकांड दम पखंड हो रहे सन जां लुट खसुट हो रहे सी, गुरु नानक पातशाह जी ने लुकाई नूं जागरूक करके उपदेश दे के बाणी उचार के और बड़िया बड़िया लंबिया यात्रावां करके लुकाई नूं समझाया, भाई तुसीं किस पासे जा रहे, जिस चीज़ नूं तुसीं धर्म समझ रहे हो क्या वह धर्म है। तो गुरु नानक पातशाह जी ने फिर वह धर्म समझाया कि धर्म हुंदा की है, क्योंकि धर्म के नां ते बहुत सारियां गल्लां चल रही सन, लोकी कई तरह के कर्मकांड, बड़े बड़े तीर्थ मिथ के उन्होंने इशनान, और उन्हें इस तीर्थ इशनाना दिया जिहड़िया महात्मा जिहड़ी महत्ता है वो दसदे सन, और होर कई बड़िया चीज़ें, कोई शगन है कोई अपशगन है, कोई दिन चंगा है कोई माड़ा है, कोई वड्डा है कोई थित है, कोई मुहूर्त है, कई तरह के कोई आसन दस रहा है कोई वर्त दस रहा, कई तरह दी चीज़ां जिहड़ियां ने वो मनुख नूं दित्तियां गईयां सी धर्म दे प्रचारकां वल्लों, दिमाग विच इह गल पा के भी जे इह करोगे ते तां धर्मी बंदे बणो, इह करोगे ते तां तुहानूं मुक्ति मिले। तो लुकाई जिहड़ी है वह भटक रही सी, गुरु नानक पातशाह जी ने जिस वेले संसार नूं सोधण लई चले ने, तो पातशाह जी ने देखिया कि यह संसार जिहड़ा है यह तां इहनां
ਜਿਹੜੇ ਪਖੰਡਾਂ ਦੀ ਅੱਗ ਵਿੱਚ ਜਲ ਰਹੇ। ਤਾਂ ਪਾਤਸ਼ਾਹ ਜੀ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਬੜੇ ਤਰੀਕੇ ਦੇ ਨਾਲ ਲੁਕਾਈ ਨੂੰ ਸਮਝਾਇਆ। ਤਾਂ ਗੱਲਾਂ ਤਾਂ ਬਹੁਤ ਨੇ ਸਤਿਸੰਗ ਜੀ, ਪਰ ਖੈਰ ਜੇ ਆਪਾਂ ਵਿਚਾਰ ਕਰਨ ਲਈ ਮੈਂ ਕਹਾਂ ਕਿ ਕੋਈ ਇੱਕ ਗੱਲ ਲਈਏ, ਕਿਉਂਕਿ ਨਿਰਮਲ ਪੰਥ ਦੀਆਂ ਗੱਲਾਂ ਤਾਂ ਬਹੁਤ ਨੇ, ਪਾਤਸ਼ਾਹ ਜੀ ਨੇ ਜੋ ਕੁਝ ਕੀਤਾ ਮੈਂ ਤਾਂ ਕੁਝ ਗੱਲਾਂ ਤੁਹਾਨੂੰ ਕਹੀਆਂ ਨੇ, ਉਹਦਾ ਤਾਂ ਅੰਤ ਹੀ ਕੋਈ ਨਹੀਂ। ਪਾਤਸ਼ਾਹ ਜੀ ਨੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਸੁਧਾਰ ਕੀਤਾ। ਪਰ ਜੇਕਰ ਸਾਧ ਸੰਗਤ ਜੀ ਆਪਾਂ ਵਿਚਾਰ ਕਰਨ ਲਈ ਮੈਂ ਇਹ ਕਹਾਂ ਕਿ ਕੋਈ ਇੱਕ ਗੱਲ ਲੈ ਲਈਏ, ਉਹ ਦੱਸੋ ਵੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ, ਗੱਲਾਂ ਤਾਂ ਬਹੁਤ ਨੇ ਪਰ ਇੱਕ ਗੱਲ ਜਿਹੜੀ ਪਾਤਸ਼ਾਹ ਜੀ ਨੇ ਸਾਨੂੰ ਦੱਸੀ ਹੋਵੇ ਵੀ ਇਹ ਨਹੀਂ ਕਰਨਾ। ਤਾਂ ਸਾਧ ਸੰਗਤ ਮੈਂ ਉਹਦਾ ਉੱਤਰ ਇਹ ਲੱਭਿਆ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਵੀ ਦਿਖਾਵਾ ਨਹੀਂ ਕਰਨਾ, ਚਾਹੇ ਉਹ ਤੁਹਾਡਾ ਪਰਸਨਲ ਜੀਵਨ ਹੈ, ਸਮਾਜਿਕ ਜੀਵਨ ਹੈ, ਧਾਰਮਿਕ ਜੀਵਨ ਹੈ, ਤੁਹਾਡਾ ਸਿਆਸੀ ਜੀਵਨ ਹੈ, ਕਿਸੇ ਕਿਸੇ ਤਰ੍ਹਾਂ ਦੇ ਵੀ ਗੁਰੂ ਪਾਤਸ਼ਾਹ ਨੇ ਦਿਖਾਵਾ ਨਹੀਂ ਕਰਨਾ। ਉਹਦਾ ਕਾਰਨ ਇਹ ਹੈ ਕਿ ਦਿਖਾਵੇ ਦੀ ਬਹੁਤ ਆਦਤ ਸੀ। ਇਹ ਜਿਹੜੇ ਕਰਮ ਕਾਂਡ ਨੇ, ਇਹ ਜਿਹੜੀ ਕਿ ਬਾਕੀ ਗੱਲਾਂ ਆਪਾਂ ਦੇਖਦੇ ਸੁਣਦੇ ਹੁਣ ਵੀ ਹਾਂ, ਅਸਲ 'ਚ ਸਾਰਾ ਕੁਝ ਦਿਖਾਵਾ ਹੀ। ਗੁਰੂ ਮਹਾਰਾਜ ਨੇ ਮਨੁੱਖ ਨੂੰ ਅੰਦਰੋਂ ਬਾਹਰੋਂ ਇੱਕ ਹੋਣ ਦੀ ਗੱਲ ਕਹੀ, ਔਰ ਗੁਰਬਾਣੀ ਵਿੱਚ ਐਸਾ ਵੀ ਜ਼ਿਕਰ ਆਉਂਦਾ ਕਿ ਜਿਹੜੇ ਮਨਮੁੱਖ ਨੇ, ਮਨਮੁੱਖ ਕਥਨੀ ਹੈ ਪਰ ਰਹਿਤ ਨਾ ਹੋਈ, ਗੱਲੀਆਂ ਸੀ ਚੰਗੀਆਂ ਆਚਾਰੀ ਬੁਰੀਆਂ, ਮਨੁੱਖ ਸੁੱਧਾ ਕਾਲੀਆਂ ਬਾਹਰੋਂ ਚਿੱਟੀਆਂ, ਗੁਰਬਾਣੀ ਦੀ ਐਸੀ ਇਹ ਫਰਮਾਨ ਹੈ। ਤਾਂ ਮੈਂ ਬੇਨਤੀ ਕਰ ਰਿਹਾ ਕਿ ਇਹ ਜਿਹੜੀ ਗੱਲ ਪਾਤਸ਼ਾਹ ਜੀ ਨੇ ਕਹੀ ਕਿ ਅੰਦਰੋਂ ਬਾਹਰੋਂ ਇੱਕ ਹੋ, ਭਾਵ ਇਹ ਹੈ ਕਿ ਦਿਖਾਵਾ ਨਹੀਂ ਕਰਨਾ, ਪਖੰਡ ਨਹੀਂ ਕਰਨਾ। ਜਿਵੇਂ ਕਰਮਕਾਂਡ ਦੀ ਡੈਫੀਨੇਸ਼ਨ ਆਪਾਂ ਪਿਛਲਿਆਂ ਦਿਨਾਂ 'ਚ ਸੁਣ ਰਹੇ ਸਾਂ, ਉਹ ਇਹੀ ਕਿ ਧਰਮ ਦੇ ਨਾਂ 'ਤੇ ਕੀਤਾ ਕਰਮ, ਜਿਹਦੇ ਵਿੱਚੋਂ ਧਰਮ ਨਾ ਨਿਕਲੇ ਉਹਨੂੰ ਪਖੰਡ ਕਰ ਜਾਂ ਕਰਮਕਾਂਡ ਕਰ। ਬਸ ਇਸ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਰੋਕਿਆ ਵੀ ਦਿਖਾਵਾ ਨਹੀਂ ਕਰਨਾ। ਅਤੇ ਆਹ ਜਿਹੜਾ ਸ਼ਬਦ ਹੈ ਜਿਹੜਾ ਅੱਜ ਆਪਾਂ ਵਿਚਾਰ ਕਰਦੇ ਹਾਂ, ਇਹਦੀ ਸ਼ੁਰੂਆਤ ਹੀ ਜਿਹੜੀ ਹੈ ਉਹ ਇਸ ਤੁੱਕ ਤੋਂ ਹੁੰਦੀ ਹੈ। ਪਹਿਲੀ ਤੁੱਕ ਜਿਹੜੀ ਹੈ ਕਿ ਸੁਰਹਿ ਕੀ ਜੈਸੀ ਤੇਰੀ ਚਾਲ, ਤੇਰੀ ਪੂੰਛਟ ਉੱਪਰ ਚਮਕ ਬਾ। ਜਿਸ ਤਰ੍ਹਾਂ ਮੈਂ ਪਹਿਲੇ ਬੇਨਤੀ ਕੀਤੀ ਹੈ, ਸੁਰਹਿ ਗਾਂ ਨੂੰ ਕਹਿੰਦੇ। ਦੇਖੋ ਇਸ ਤਰ੍ਹਾਂ ਜਿਸ ਵੇਲੇ ਗਾਂ ਚੱਲਦੀ ਹੈ ਨਾ, ਅਤੇ ਗਾਂ ਬੜੀ ਠੁਮਕ ਠੁਮਕ ਕੇ ਚੱਲਦੀ ਹੈ, ਅਤੇ ਜਿਹੜੀ ਰੱਬ ਵੱਲੋਂ ਮਿਲੀ ਉਹਨੂੰ ਪੂਛ ਹੈ, ਲੰਬੀ ਪੂਛ, ਉਹਦੇ ਉੱਤੇ ਬੜੇ ਸੋਹਣੇ ਵਾਲ ਹੁੰਦੇ ਨੇ, ਅਤੇ ਉਹ ਆਪਣੀ ਪੂਛ ਲਮਕਾ ਕੇ ਠੁਮਕ ਠੁਮਕ ਕੇ ਚੱਲਦੀ ਹੈ। ਪਰ ਇਹਦੇ ਬਿਲਕੁਲ ਉਲਟ ਵਿੱਚ ਜਿਹਦੀ ਇਸ ਮਿਸਾਲ ਇਸ ਸ਼ਬਦ ਦਿੱਤੀ ਹੈ ਕੂਕਰ ਦੀ, ਭਾਵ ਕੁੱਤੇ ਦੀ, ਜਿਹੜਾ ਕੁੱਤਾ ਹੈ ਉਹ ਠੁਮਕ ਠੁਮਕ ਨਹੀਂ ਚੱਲਦਾ। ਕੁੱਤਾ ਤਾਂ ਜਾਂ ਦੌੜਦਾ ਜਾਂ ਝਪਟਦਾ, ਜੰਪ ਮਾਰਦਾ, ਝਪਟਦਾ, ਤੁਹਾਡੇ ਕੋਲੋਂ ਚੀਜ਼ ਖੋਲ੍ਹਦਾ, ਔਰ ਜਿਸ ਵੇਲੇ ਦੌੜਦਾ ਉਹਦੀ ਜਿਹੜੀ ਪੂਛ ਹੈ ਉਹ ਵੀ ਉੱਚੀ ਹੁੰਦੀ ਹੈ, ਨੀਵੀਂ ਨਹੀਂ ਹੁੰਦੀ, ਅਕੜਾ ਕੇ ਚੱਲਦਾ। ਪਰ ਇੱਥੇ ਕਬੀਰ ਸਾਹਿਬ ਕਹਿੰਦੇ, ਦੇਖ ਭਾਈ ਇਹ ਕੂਕਰ, ਤੂੰ ਇਹ ਦਿਖਾਵਾ ਕਰ ਰਿਹਾ ਕਿ ਸੁਰਹਿ ਕੀ ਜੈਸੀ ਤੇਰੀ ਚਾਲ, ਤੂੰ ਤਾਂ ਗਾਂ ਵਾਂਗ ਠੁਮਕ ਠੁਮਕ ਕੇ ਚੱਲ ਰਿਹਾ, ਅਤੇ ਪੂਛਲ ਵੀ ਤੂੰ ਗਾਂ ਦੀ ਤਰ੍ਹਾਂ ਨੀਵੀਂ ਕੀਤੀ ਹੈ, ਔਰ ਉਹਦੇ 'ਤੇ ਤੁਹਾਨੂੰ ਜੋ ਰੱਬ ਵੱਲੋਂ ਮਿਲੇ ਨੇ ਵਾਲ ਜਿਹੜੇ ਨੇ ਉਹ ਚਮਕ ਰਹੇ ਨੇ, ਅਤੇ ਐਂ ਲੱਗਦਾ ਵੀ ਤੂੰ ਬੜੀ ਹੀ ਇੱਕ ਅੱਛੀ ਜਿਹੀ ਸੂਰਤ ਲੈ ਕੇ ਬਣ ਰਿਹਾ। ਅਸਲ 'ਚ ਕਹਾਣੀ ਕੀ ਹੈ, ਮੈਂ ਜਿਸ ਤਰ੍ਹਾਂ ਬੇਨਤੀ ਕੀਤੀ ਹੈ ਕਿ ਜਿਹੜਾ ਕੂਕਰ ਹੈ, ਕੁੱਤਾ ਹੈ, ਉਹ ਤਾਂ ਦੌੜਦਾ, ਉਹ ਤਾਂ ਛਾਲਾਂ ਮਾਰਦਾ, ਉਹ ਤਾਂ ਝਪਟੇ ਮਾਰਦਾ। ਹਾਂ, ਪਰ ਇੱਕ ਗੱਲ ਹੈ, ਜਿਹੜਾ ਕਹਿੰਦੇ ਨੇ ਕੁੱਤੇ 'ਚ ਬੜੀਆਂ ਹੋਰ ਵੀ ਗੱਲਾਂ ਨੇ, ਗੁਰਬਾਣੀ 'ਚ ਵੀ ਇਹਦਾ ਜ਼ਿਕਰ ਆਉਂਦਾ ਹੈ ਬਈ ਜਿਹੜੇ ਇਹਦੀਆਂ ਵੱਖ ਵੱਖ ਟ੍ਰੇਟਸ ਨੇ। ਆਪਾਂ ਆਮ ਦੇਖਦੇ ਹਾਂ ਕਿ ਕੁੱਤਾ ਕਹਿੰਦੇ ਬੜਾ ਵਫ਼ਾਦਾਰ ਹੁੰਦਾ, ਮਾਲਕ ਉਹਨੂੰ ਕੁੱਟੇ, ਮਾਲਕ ਉਹਨੂੰ ਭੁੱਖਾ ਰੱਖੇ, ਉਹਨੂੰ ਝਿੜਕੇ, ਜੋ ਮਰਜ਼ੀ ਕਰੇ, ਉਹ ਮਾਲਕ ਦਾ ਡਰ ਨਹੀਂ ਛੋੜਦਾ। ਇਹ ਕੁੱਤੇ ਦਾ ਇੱਕ ਬੜਾ ਵੱਡਾ ਗੁਣ ਹੈ, ਜਿੱਥੇ ਕੁੱਤੇ 'ਚ ਔਗਣ ਨੇ ਉੱਥੇ ਗੁਣ ਵੀ ਨੇ। ਇੱਕ ਗੁਣ ਕਹਿੰਦੇ ਨੇ ਇਹ ਵੀ ਹੈ ਕਿ ਕੁੱਤਾ ਬੜੀ ਜਲਦੀ ਸਮਝਦਾ, ਔਰ ਇਸੇ ਕਰਕੇ ਤੁਸੀਂ ਦੇਖੋ ਬਈ ਕਈ ਤਾਂ ਇੰਟੈਲੀਜੈਂਸ ਏਜੰਸੀਆਂ ਜਿਹੜੀਆਂ ਨੇ, ਇਹ ਜਿਹੜੀਆਂ ਕਿਤੋਂ ਕੋਈ ਕ੍ਰਾਈਮ ਲੱਭਣਾ ਹੁੰਦਾ, ਉਹ ਕੁੱਤੇ ਦੀ ਮਦਦ ਨਾਲ ਉਹ ਸੁੰਘ ਕੇ ਦੱਸ ਦੇਣ ਵੀ ਇੱਥੇ ਕੀ ਹੈ, ਕਿ ਉਹਨੂੰ ਐਸੀ ਟ੍ਰੇਨਿੰਗ ਮਿਲੀ ਹੁੰਦੀ। ਅਤੇ ਇਹਦਾ ਮਤਲਬ ਇਹ ਹੈ ਕਿ ਇਹ ਕਹਿੰਦੇ ਨੇ ਕਿ ਕੁੱਤਾ ਜਿਹੜਾ ਸਿੱਖ ਜਾਂਦਾ ਜਲਦੀ, ਕੋਈ ਗੱਲ ਸਿਖਾਓ ਬਈ ਜਿਹੜੀ ਉਹਦੇ ਪਰਵਿਊ 'ਚ ਹੈ ਉਹ ਸਿੱਖ ਜਾਂਦਾ। ਤਾਂ ਉਹਦੇ ਜਿੱਥੇ ਗੁਣ ਨੇ ਉਹਦੇ 'ਚ ਉਹਦੀ ਇੱਕ ਸਮਾਰਟਨੈਸ ਹੈ, ਇੱਕ ਉਹਦੀ ਚਲਾਕੀ ਇਹ ਹੈ ਕਿ ਜਿਸ ਵੇਲੇ ਉਹਨੇ ਕਿਸੇ ਕੋਲੋਂ ਕੁਛ ਪ੍ਰਾਪਤ ਕਰਨਾ ਨਾ, ਅਤੇ ਫਿਰ ਉਹ ਆਪਣਾ ਸੁਭਾਅ ਬਦਲ ਲੈਂਦਾ। ਦੇਖੋ ਮੈਂ ਬੇਨਤੀ ਕੀਤੀ ਹੈ ਕਿ ਵੈਸੇ ਕੁੱਤਾ ਝਪਟਦਾ, ਜੰਪ ਮਾਰਦਾ, ਦੌੜਦਾ, ਪਰ ਜਿਸ ਵੇਲੇ ਉਹਨੂੰ ਲੋੜ ਹੁੰਦੀ ਹੈ ਨਾ, ਉਹ ਇੰਨਾ ਸਮਾਰਟ ਹੈ, ਫਿਰ ਕਬੀਰ ਸਾਹਿਬ ਦੱਸਣ ਸੁਰੇ ਕੀ ਜੈਸੀ ਤੇਰੀ ਚਾਲ, ਫਿਰ ਤੂੰ ਇੰਜ ਹੌਲੀ ਹੌਲੀ ਚੱਲ ਕੇ ਜਾਂਦਾ, ਕਿਉਂਕਿ ਉਹਨੂੰ ਕੋਈ ਚੀਜ਼ ਲੈਣੀ ਹੁੰਦੀ ਹੈ, ਅਤੇ ਉਹ ਜਿਹਦੇ ਦਰ 'ਤੇ ਵੀ ਜਾਂਦਾ ਨਾ,
ਬੜਾ ਨਿਮਾਣਾ ਜਿਹਾ ਗਰੀਬੜਾ ਜਿਹਾ ਬਣ ਕੇ ਬੜੇ ਹੌਲੀ ਹੌਲੀ ਪੋਲੇ ਪੋਲੇ ਪੈਰ ਪੁੱਟਦਾ, ਪੁੱਛ ਲਓ ਜੀ ਆਕੜੀ ਨਹੀਂ ਹੋਈ ਥੱਲੇ ਹੈ, ਅਤੇ ਆਰਾਮ ਨਾਲ ਜਾਂਦਾ ਵੀ ਮੈਂ ਉੱਥੋਂ ਕੁਛ ਪ੍ਰਾਪਤ ਕਰਨਾ। ਇਹ ਉਹਦੀ ਸਮਾਰਟਨੈਸ ਹੈ। ਕਬੀਰ ਸਾਹਿਬ ਨੇ ਕਿਹਾ, ਸੁਰਹਿ ਕੀ ਜਾਸੀ ਤੇਰੀ ਚਾਲ, ਤੇਰੀ ਪੂੰਛਟ ਉੱਪਰ ਚਮਕ ਬਾਲ। ਅਸਲ 'ਚ ਗੱਲ ਇਹ ਹੈ ਕਿ ਮੈਂ ਪਹਿਲੇ ਬੇਨਤੀ ਕੀਤੀ ਹੈ ਕਿ ਬੇਸ਼ੱਕ ਸੰਬੋਧਨ ਤਾਂ ਕੂਕਰ ਨੂੰ ਕੀਤਾ, ਪਰ ਉਪਦੇਸ਼ ਸਾਨੂੰ। ਦੇਖੋ ਅਸੀਂ ਵੀ ਸਾਧ ਸੰਗਤ ਦਿਖਾਵਾ ਜਿਹੜਾ ਬੜਾ ਕਰਦੇ, ਔਰ ਮੈਂ ਸਮਝਣਾ ਕਿ ਸਮਾਜ ਵਿੱਚ ਬਹੁਤੇ ਝਗੜੇ ਹੈ ਹੀ ਇਸ ਗੱਲ ਦੇ। ਆਪਾਂ ਆਪਣੇ ਘਰ ਤੋਂ ਸ਼ੁਰੂ ਹੋ ਜਾਈਏ। ਜਿਸ ਵੇਲੇ ਆਪਾਂ ਦਿਖਾਵੇ ਦੀ ਗੱਲ ਕਰਾਂਗੇ, ਸਾਡੇ ਆਪਣੇ ਭਾਵੇਂ ਭਰਾ ਹੋਵੇ, ਪਿਤਾ ਹੋਵੇ, ਪਤਨੀ ਹੋਵੇ, ਪੁੱਤਰ ਹੋਵੇ, ਕੋਈ ਵੀ ਹੋਵੇ, ਜਿਸ ਵੇਲੇ ਕੋਈ ਚਲਾਕੀ ਮਾਰਦੇ ਹਾਂ ਤਾਂ ਘਰਾਂ ਵਿੱਚ ਫਿਰ ਦੁਫੇੜ ਪੈਂਦੇ। ਉਹਦਾ ਕਾਰਨ ਇਹ ਹੈ ਕਿ ਸਾਡੇ ਮਨ 'ਚ ਕੁਛ ਹੋਰ ਹੁੰਦਾ, ਉੱਪਰੋਂ ਅਸੀਂ ਹੋਰ ਕਹਿੰਦੇ। ਚਲਾਕੀ ਇਹੀ ਹੈ, ਸਮਾਰਟਨੈਸ ਇਹੀ ਹੈ ਕਿ ਮਨ ਵਿੱਚ ਕੁਝ ਹੋਰ ਹੁੰਦਾ, ਉੱਪਰੋਂ ਹੋਰ ਕੁਛ ਹੁੰਦਾ। ਕਬੀਰ ਸਾਹਿਬ ਇਹੀ ਤਾਂ ਸਮਝਾ ਰਹੇ ਨੇ ਸਾਨੂੰ ਇਸ ਪਹਿਲੀ ਤੁੱਕ ਵਿੱਚ ਕਿ ਭਾਈ ਜਿਸ ਤਰ੍ਹਾਂ ਉਸ ਕੁੱਤੇ ਦੀ ਇੰਟੈਂਸ਼ਨ ਕੁਛ ਹੋਰ ਹੈ, ਉੱਥੋਂ ਕੁਛ ਜਾਣਾ ਚਾਹੁੰਦਾ ਹੈ, ਉੱਥੋਂ ਕੁਛ ਲਿਆਉਣ ਚੱਲਿਆ, ਕੁਛ ਔਰ ਝਪਟਾ ਮਾਰਨ ਚੱਲਿਆ, ਪਰੰਤੂ ਜਾਂਦਾ ਇਸ ਤਰ੍ਹਾਂ ਕਿ ਜਿਵੇਂ ਬੜਾ ਹੀ ਸਾਊ ਬਣ ਕੇ ਜਾ ਰਿਹਾ। ਔਰ ਸਾਧ ਸੰਗਤ ਇਹ ਜਿਹੜੀ ਸਾਡੀ ਹੈ ਦੋਗਲੀ ਨੀਤੀ ਹੈ, ਇਹ ਜਿਹੜਾ ਸਾਡਾ ਦੋਹਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਸਾਡੀਆਂ ਜਿਹੜੀਆਂ ਇਹ ਦੋਹਰੀ ਸਾਡੀ ਜਿਹੜੀ ਆਦਤ ਹੈ ਵੀ ਅੰਦਰੋਂ ਹੋਰ ਅਤੇ ਬਾਹਰੋਂ। ਭਾਵੇਂ ਗੁਰਬਾਣੀ ਸਾਨੂੰ ਬੜੀ ਵਾਰੀ ਝਿੜਕੇ ਵੀ ਕਿਹਾ ਕਿ ਜਿਨ ਮਨ ਹੋਰ ਮੁੱਖ ਹੋਰ ਸੇ ਕਾਂਢੇ ਕੱਚਿਆ, ਬਾਬਾ ਫਰੀਦ ਜੀ। ਪਰ ਫਿਰ ਵੀ ਅਸੀਂ ਬਾਣੀ ਪੜ੍ਹ ਵੀ ਜਾਂਦੇ ਹਾਂ, ਸਮਝ ਵੀ ਜਾਂਦੇ ਹਾਂ, ਅਤੇ ਸਾਡੇ ਮੈਂ ਬੇਨਤੀ ਕਰ ਰਿਹਾ ਸਾਂ, ਸਮਾਜ ਵਿੱਚ ਬਹੁਤ ਅਕਲ ਹੈ, ਕਲੇਸ਼ ਇਸੇ ਗੱਲ ਦਾ ਹੈ ਕਿ ਅਸੀਂ ਅੰਦਰੋਂ ਹੋਰ ਹਾਂ ਅਤੇ ਬਾਹਰੋਂ ਹੋਰ। ਤੁਸੀਂ ਦੇਖੋ ਬੜੇ ਬੜੇ ਵੱਡੇ ਜਿਹੜੇ ਨੇਤਾਗਣ ਨੇ, ਅੱਜ ਕੁਝ ਕਹਿਣਗੇ, ਕੱਲ੍ਹ ਕੁਝ ਕਹਿਣਗੇ, ਅੱਜ ਬਿਆਨ ਦੇਣਗੇ, ਕੱਲ੍ਹ ਕਹਿਣਗੇ, ਨਹੀਂ ਜੀ ਮੇਰੇ ਬਿਆਨ ਨੂੰ ਤਰੋੜ ਮੋੜ ਕੇ ਪੇਸ਼ ਕੀਤਾ। ਤਰੋੜ ਮੋੜ ਕੇ ਪੇਸ਼ ਨਹੀਂ ਕੀਤਾ, ਤੂੰ ਆਪਣਾ ਜਿਹੜਾ ਤੇਰਾ ਇਹ ਲਹਿਜਾ ਹੈਗਾ, ਜਿਹੜਾ ਤੇਰਾ ਸੁਭਾਅ ਹੈ, ਤੂੰ ਉਹਨੂੰ ਤਰੋੜ ਮਰੋੜ ਰਿਹਾ, ਕਿਤੇ ਕੁਛ ਕਹਿ ਦੇਣਾ, ਕਿਤੇ ਕੁਛ ਕਹਿ ਦੇਣਾ। ਅਤੇ ਗੱਲ ਕੇਵਲ ਨੇਤਾਗਰੀ ਦੀ ਨਹੀਂ, ਮੈਨੂੰ ਖਿਮਾ ਕਰਨਾ, ਸਾਡੇ ਧਾਰਮਿਕ ਸਥਾਨਾਂ 'ਤੇ ਵੀ ਬੜਾ ਕੁਛ ਐਸਾ ਹੈ ਕਿ ਜਿਹਦੇ ਵਿੱਚ ਅਸੀਂ ਦਿਸਦੇ ਕੁਛ ਹੋਰ ਹਾਂ, ਪਰੰਤੂ ਮਨ ਵਿੱਚ ਮਨਸ਼ਾ ਕੁਛ ਹੋਰ ਹੁੰਦੀ ਹੈ, ਕਰਦੇ ਕੁਝ ਹੋਰ ਹਾਂ। ਔਰ ਇਹੀ ਤਾਂ ਗੱਲ ਹੈ ਵੀ ਅੱਜ ਧਾਰਮਿਕ ਨੇਤਾਵਾਂ ਜਿਹੜੇ ਨੇ ਉਹਨਾਂ 'ਤੇ ਵੀ ਕਿਉਂ ਐਲੀਗੇਸ਼ਨ ਲੱਗਦੇ ਨੇ, ਪਿੱਛੇ ਕੋਈ ਕਾਰਨ ਤਾਂ ਹੈ ਨਾ। ਤੋ ਕਾਰਨ ਇਹੀ ਹੈ ਕਿ ਸਾਡਾ ਸ਼ਕਲ ਕੁਛ ਹੋਰ ਹੈ। ਇੱਕ ਫਰੇਜ਼ ਹੈ ਕਿ ਸ਼ਕਲ ਮੋਮਨਾ ਕਰਤੂਤ ਕਾਫਰ, ਸਾਡੇ ਕੁਝ ਹਾਲਾਤ ਐਸੇ ਨੇ। ਔਰ ਸਾਨੂੰ ਸਾਡੇ ਇਤਿਹਾਸ 'ਚੋਂ ਵੀ ਇੱਕ ਸਾਖੀ ਬੜੀ ਪ੍ਰਚਲਿਤ ਹੈ ਕਿ ਬਾਬਾ ਨਾਨਕ ਜੀ ਜਿਸ ਵੇਲੇ ਆਪਣੀਆਂ ਉਦਾਸੀਆਂ 'ਤੇ ਜਾ ਰਹੇ ਸਨ, ਅਤੇ ਇੱਕ ਉਦਾਸੀ ਵਿੱਚ ਉਹ ਇੱਕ ਐਸੀ ਸਥਾਨ 'ਤੇ ਪਹੁੰਚੇ ਨੇ ਜਿੱਥੇ ਇੱਕ ਸੱਜਣ ਨੇ ਡੇਰਾ ਬਣਾਇਆ, ਉਹਦਾ ਨਾਂ 'ਤੇ ਰੱਖਿਆ ਧਰਮਸ਼ਾਲ, ਉਹਦਾ ਨਾਂ ਸੱਜਣ। ਤੋ ਸੱਜਣ ਨੇ ਡੇਰਾ ਬਣਾਇਆ, ਅਤੇ ਉਹਨੇ ਡੇਰੇ ਦੇ ਵਿੱਚ ਜਿਹੜਾ ਕੋਈ ਉੱਥੋਂ ਰਾਹੀਗੀਰ ਜਾਂਦੇ ਨੇ ਉਹਨਾਂ ਨੂੰ ਕਹਿੰਦੇ ਆਓ ਜੀ ਇੱਥੇ ਰਾਤ ਰੁਕੋ, ਉਹਨਾਂ ਨੂੰ ਲੰਗਰ ਪਾਣੀ ਛਕਾਉਂਦਾ, ਪਰੰਤੂ ਰਾਤ ਨੂੰ ਉਹਨਾਂ ਨੂੰ ਲੁੱਟ ਲੈਂਦਾ ਅਤੇ ਕਈ ਵਾਰੀ ਉਹਨਾਂ ਨੂੰ ਗੱਡੀ ਵੀ ਚੜਾ ਦਿੰਦਾ। ਇਹ ਅਸੀਂ ਸਾਖੀ ਆਮ ਪ੍ਰਚਲਿਤ ਸੁਣਦੇ ਹਾਂ। ਅਤੇ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵੇਲੇ ਉੱਥੇ ਗਏ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਲੋਕ ਉਹਦੀ ਚਾਲ ਸਮਝ ਗਏ, ਹਾਲਾਂ ਜੋ ਕੁਝ ਸੁਣਿਆ ਕਈ ਵਾਰ ਗੱਲਾਂ ਜਿਹੜੀਆਂ ਨੇ ਸਾਖੀਆਂ ਬਣਾਈਆਂ ਹੁੰਦੀਆਂ ਨੇ ਜਾਂ ਹੁੰਦੀਆਂ ਵੀ ਨੇ, ਮੈਂ ਕਹਿ ਨਹੀਂ ਸਕਦਾ। ਅਤੇ ਕਹਿੰਦੇ ਨੂੰ ਉਸ ਵੇਲੇ ਕਿਹਾ ਗਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਵੀ ਇੱਥੇ ਤਾਂ ਬੰਦਾ ਬੜਾ ਖਤਰਨਾਕ ਹੈ, ਪਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਫਿਰ ਵੀ ਉੱਥੇ ਡੇਰਾ ਕੀਤਾ। ਅਤੇ ਫਿਰ ਪਾਤਸ਼ਾਹ ਜੀ ਨੇ ਜਿਸ ਵੇਲੇ ਉੱਥੇ ਗਏ, ਉੱਥੇ ਬੈਠ ਕੇ ਜਿਸ ਵੇਲੇ ਕੀਰਤਨ ਸ਼ੁਰੂ ਕੀਤਾ, ਮਰਦਾਨੇ ਨੂੰ ਆਖਿਆ ਰਬਾਬ ਛੇੜ, ਤਾਂ ਸ਼ਬਦ ਪੜਿਆ ਕਿ ਉੱਜਲ ਕਹਿਾਂ ਚਿਲਕਣ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰਿਆ ਜੇ ਸੌ ਧੋਵਾਂ ਤਿਸ। ਕਹਿੰਦੇ ਨੇ ਸੈਂਕੜੇ ਵਾਰੀ ਵੀ ਜਿਹੜਾ ਕਹਿੰਦਾ, ਹੁਣ ਤਾਂ ਕਹਿੰਦੇ ਬਰਤਨ ਕਦੀ ਦੇਖੇ ਨੇਗੇ, ਪਰ ਅਸੀਂ ਬਚਪਨ 'ਚ ਦੇਖਿਆ ਕਹਿੰਦੇ ਬਰਤਨ ਘਰਾਂ 'ਚ ਹੁੰਦੇ ਸਨ, ਉਹ ਬੜੇ ਲਿਸ਼ਕਦੇ ਨੇ, ਬਹੁਤ ਵਧੀਆ ਖੂਬਸੂਰਤ ਲਿਸ਼ਕਦੇ ਨੇ, ਪਰ ਜੇਕਰ ਤੁਸੀਂ ਉਹਨਾਂ ਨੂੰ ਹੱਥ 'ਚ ਫੜਿਆ ਤਾਂ ਕੁਝ ਚਿਰ ਬਾਅਦ ਦੇਖੋਗੇ ਕਿ ਤੁਹਾਡੇ ਹੱਥ 'ਤੇ ਕਲਖ ਲੱਗ ਗਈ। ਅਤੇ ਉਸ ਕਹਿੰਦੇ ਭਾਂਡੇ ਨੂੰ ਤੁਸੀਂ ਇੱਕ ਵਾਰੀ ਨਹੀਂ ਸੌ ਵਾਰੀ ਤੁਸੀਂ ਉਹਨੂੰ ਮਾਂਜੋ, ਸਾਫ਼ ਕਰੋ, ਪਰੰਤੂ ਉਹਦੀ ਜਿਹੜੀ ਅੰਦਰ ਦੀ ਕਾਲਖ ਹੈ ਉਹ ਨਹੀਂ ਜਾਂਦੀ, ਉਹ ਤੁਹਾਡੇ ਹੱਥਾਂ ਨੂੰ ਕਾਲਾ ਕਰਦੀ ਕਰਦੀ। ਬਸ ਇਸੇ ਤਰ੍ਹਾਂ ਦਾ ਕੁਛ ਸਾਡੇ ਹਾਲਾਤ ਨੇ ਕਿ ਅਸੀਂ ਦੇਖਣ ਨੂੰ ਤਾਂ ਬੜੇ ਮਤਲਬ ਹੈ ਵੀ
ਸਾਡੀਆਂ ਪੋਚਵੀਆਂ ਪੱਗਾਂ ਨੇ, ਬੀਬੇ ਦਾੜੇ ਨੇ, ਅਤੇ ਗੱਲਾਂ ਵੀ ਬੜੀਆਂ ਬੜੀਆਂ ਮਿੱਠੀਆਂ ਅਤੇ ਮੋਮੋ ਠੱਗੜੀਆਂ ਕਰਦੇ, ਪਰੰਤੂ ਜਿਸ ਵੇਲੇ ਕੋਈ ਸਾਡੇ ਨਾਲ ਵਰਤੇ ਤਾਂ ਫਿਰ ਪਤਾ ਲੱਗਦਾ। ਮੈਂ ਬੇਨਤੀ ਕਰਦੇ ਹਾਂ ਕਿ ਸਵਾਲ ਜਵਾਬ ਦੇ ਸੈਸ਼ਨ ਵਿੱਚ ਵੀਰ ਪ੍ਰਭ ਕੀਰਤਨ ਸਿੰਘ ਜੀ ਨੇ ਇੱਕ ਬੜੀ ਸੁੰਦਰ ਗੱਲ ਕਹੀ ਸੀ ਕਿ ਸਿੱਖੀ ਦਾ ਪ੍ਰਚਾਰ ਕਿਵੇਂ ਹੋ ਸਕਦਾ। ਸਿੱਖੀ ਦਾ ਪ੍ਰਚਾਰ, ਕਿਉਂਕਿ ਹਰ ਸਿੱਖ ਪ੍ਰਚਾਰਕ ਹੈ, ਉਹਨਾਂ ਨੇ ਦੱਸਿਆ ਸੀ ਕਿ ਹਰ ਸਿੱਖ ਰੋਲ ਮਾਡਲ ਬਣੇ ਫਿਰ ਪ੍ਰਚਾਰ ਹੋਏਗਾ। ਗੱਲਾਂ ਨਾਲ ਨਹੀਂ ਹੋਣਾ ਪ੍ਰਚਾਰ, ਰੋਲ ਮਾਡਲ ਬਣੇ। ਰੋਲ ਮਾਡਲ ਦਾ ਮਤਲਬ ਇਹ ਹੈ ਕਿ ਸਾਡਾ ਆਪਣਾ ਜੀਵਨ ਏਡਾ ਉੱਚਾ ਸੁੱਚਾ ਹੋਵੇ ਕਿ ਦੇਖਣ ਵਾਲਾ ਜਿਹੜਾ ਜਾਂ ਸਾਨੂੰ ਮਿਲਣ ਵਾਲਾ ਜਿਹੜਾ ਉਹਦੇ 'ਤੇ ਸਾਡਾ ਐਸਾ ਅਸਰ ਪਵੇ, ਉਹ ਜਿਸ ਵੇਲੇ ਸਾਡੇ ਨਾਲ ਵਰਤੇ ਤਾਂ ਉਹਨੂੰ ਪਤਾ ਲੱਗ ਜਾਵੇ ਵੀ ਹਾਂ ਇਹ ਗੁਰੂ ਕਾ ਸਿੱਖ ਹੈ, ਇਹ ਬੜਾ ਵਧੀਆ ਬੰਦਾ ਹੈ। ਇਸ ਸ਼ਬਦ ਵਿੱਚ ਕਬੀਰ ਸਾਹਿਬ ਜੀ ਨੇ ਇਹੀ ਕਿਹਾ, ਸਾਨੂੰ ਸਮਝਾਇਆ ਇਸ ਪਹਿਲੀ ਤੁਕ ਸੁਰਿਆ ਕਿ ਜੈਸੀ ਤੇਰੀ ਚਾਲ ਤੇਰੀ ਪੂੰਛਟ ਉੱਪਰ ਚਮਕ ਬਾ, ਕਿ ਐਸਾ ਨਾ ਹੋਵੇ ਕਿ ਦੇਖਣ ਨੂੰ ਤੂੰ ਕੁਝ ਲੱਗੇ ਪਰੰਤੂ ਅੰਦਰੋਂ ਕੁਝ ਹੋਵੇ। ਚਲੋ ਖੈਰ, ਜਿਸ ਤਰ੍ਹਾਂ ਉਹਨਾਂ ਨੇ ਕੂਕਰ ਦੀ ਮਿਸਾਲ ਦਿੱਤੀ ਹੈ, ਅਗਲੀ ਤੁਕ ਵਿੱਚ ਕਬੀਰ ਸਾਹਿਬ ਕਹਿੰਦੇ ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਏ ਔਰ ਕਿਸੇ ਹੀ ਕਿ ਤੂੰ ਮੱਤ ਹੀ ਜਾਣ। ਕਹਿੰਦੇ ਭਲਿਆ ਜੋ ਕੁਝ ਤੇਰੀ ਆਪਣੀ ਕਮਾਈ ਹੈ ਤੂੰ ਖਾ, ਤੈਨੂੰ ਕੌਣ ਮਨਾ ਕਰਦਾ। ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾ ਔਰ ਕਿਸੇ ਹੀ ਕਿ ਤੂੰ ਮੱਤ ਹੀ ਜਾ, ਪਰੰਤੂ ਤੂੰ ਦੂਜਿਆਂ ਦੇ ਵੱਲ ਕਿਉਂ ਝਾਕਦਾ, ਤੂੰ ਦੂਜਿਆਂ ਵੱਲ ਕਿਉਂ ਝਾਕਦਾ। ਭਾਵ ਇਹ ਹੈ ਕਿ ਮਨੁੱਖ ਨੂੰ ਆਪਣੀ ਜੋ ਵੀ ਪ੍ਰਲਭਤ ਹੈ ਉਹਦੇ 'ਚ ਸਬਰ ਹੋਣਾ ਚਾਹੀਦਾ। ਦੇਖੋ ਸਤਸੰਗ, ਜਿੱਥੇ ਆਪਾਂ ਕਮਾਈ ਕਰਦੇ ਹਾਂ, ਜਿੱਥੇ ਅਸੀਂ ਰਿਸ਼ਤੇ ਬਣਾਉਂਦੇ ਹਾਂ, ਉੱਥੇ ਇੱਕ ਬੜੀ ਜ਼ਰੂਰੀ ਚੀਜ਼ ਹੈ, ਉਹ ਇਹ ਹੈ ਕਿ ਸਬਰ। ਸਾਡੇ ਅੰਦਰ ਸਬਰ ਸੰਤੋਖ ਹੋਣਾ ਬੜਾ ਜ਼ਰੂਰੀ ਹੈ। ਜੇ ਸਬਰ ਸੰਤੋਖ ਨਹੀਂ ਹੈ ਸਤਸੰਗ, ਤਾਂ ਫਿਰ ਤਾਂ ਸਾਡਾ ਜੀਵਨ ਜਿਹੜਾ ਹੈ, ਆਪਾਂ ਕਈ ਵਾਰ ਸੋਚਦੇ ਹਾਂ ਵੀ ਕੀ ਗੱਲ ਹੈ, ਕਲੇ ਕਲੇਸ਼ ਨਹੀਂ ਜਾਂਦੇ। ਅਤੇ ਕਲੇ ਕਲੇਸ਼ ਮੈਂ ਬੇਨਤੀ ਕਰਦੇ ਹਾਂ, ਜਿਹੜਾ ਮਨੁੱਖ ਸਬਰ ਵਾਲਾ, ਜਿਸ ਮਨੁੱਖ ਕੋਲ ਸੰਤੋਖ ਹੈ, ਯਕੀਨਨ ਉਹਨੂੰ ਕਦੀ ਕਲੇਸ਼ ਕਲਾ ਕਲੇਸ਼ ਨਹੀਂ ਹੋਏਗਾ। ਸੰਸਾਰਕ ਤੌਰ 'ਤੇ ਉਹਨੂੰ ਹੋ ਸਕਦਾ ਮਾਇਆ ਦੀ ਕਮੀ ਆ ਜਾਏ, ਸੰਸਾਰਕ ਤੌਰ 'ਤੇ ਹੋ ਸਕਦਾ ਕਿ ਉਹਨੂੰ ਦੁੱਖ ਸੁੱਖ ਆ ਜਾਏ, ਪਰੰਤੂ ਮਨ ਕਰਕੇ ਆਤਮਕ ਤੌਰ 'ਤੇ, ਕਿਉਂਕਿ ਉਹਦੇ ਕੋਲ ਸਬਰ ਅਤੇ ਸੰਤੋਖ ਦੀ ਬੜੇ ਵੱਡੇ ਦੋ ਗੁਣ ਨੇ, ਉਹਨੂੰ ਕਦੀ ਵੀ ਕੋਈ ਫਰਕ ਨਹੀਂ ਪਏਗਾ। ਕਿਉਂਕਿ ਸਬਰ ਸੰਤੋਖ ਦਾ ਜਿਹੜਾ ਜੀਵਨ ਹੈ ਉਹ ਬਹੁਤ ਵਧੀਆ। ਮਹਾਰਾਜ ਬਾਣੀ 'ਚ ਕਹਿੰਦੇ ਸਬਰ ਅੰਦਰ ਸਾਬਰੀ ਤਨ ਏਵੇ ਜਾਲੇ ਹੋ ਨਜ਼ੀ ਖੁਦਾਏ ਦੇ ਭੇਤ ਨਾ ਕਿਸੇ ਦੀ। ਇਹ ਹੈ ਸਬਰ ਵਾਲੇ ਮਨੁੱਖ ਦਾ ਜੀਵਨ, ਕਿਉਂਕਿ ਸਬਰ ਨਾਲ ਜੀਵਨ ਲਈ ਜਿਹੜਾ ਲਿਖਿਆ ਤਨ ਏਵੇ ਜਾਲੇ, ਇਹਦਾ ਮਤਲਬ ਇਹ ਹੈ ਕਿ ਸਬਰ ਅੰਦਰ ਰਹਿਣ ਲਈ ਇੱਕ ਤਪੱਸਿਆ ਹੈ, ਸਬਰ 'ਚ ਰਹਿਣਾ, ਸੰਤੋਖ 'ਚ ਰਹਿਣਾ ਇੱਕ ਤਪੱਸਿਆ। ਦੇਖੋ ਸਤਸੰਗ, ਸਬਰ ਸੰਤੋਖ ਜਿੰਨਾ ਆਪਾਂ ਸੌਖਾ ਕਹਿ ਦਿੱਤਾ ਹੈ, ਸੰਤੋਖ ਕਰਨਾ ਇਹ ਬੜਾ ਕੋਈ ਸੌਖਾ ਕੰਮ ਨਹੀਂ। ਤਦੇ ਲਿਖਿਆ ਤਾਂ ਐਵੇਂ ਜਲੇ, ਬੜੀ ਮਿਹਨਤ ਕਰਨੀ ਪੈਂਦੀ, ਬੜਾ ਘਾਲਣਾ ਘਾਲਣੀ ਪੈਂਦੀ। ਔਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਇੱਕ ਹੋਰ ਜੋ ਹੁਕਮ ਹੈ ਉਹ ਆਪ ਜੀ ਪੜ੍ਹ ਰਹੇ ਹੋ, ਸਿਦਕ ਸਬੂਰੀ ਸਾਧਕਾ ਸਬਰ ਤੋਸਾ ਮਲਾਇਕਾ ਦੀਦਾਰ ਪੂਰੇ ਪਾਏ ਸਾ ਥਾਉ ਨਾਈ ਖਾਇਕ। ਜਿਹੜੇ ਸਬਰ ਸੰਤੋਖੀ ਬੰਦੇ ਨੇ ਨਾ, ਇਹ ਗੁਰਮੁਖ ਬੰਦੇ ਜਿਹੜੇ ਨੇ, ਜਿਹੜੇ ਗੁਰੂ ਦੇ ਰਸਤੇ 'ਤੇ ਚੱਲਦੇ ਨੇ, ਉਹ ਸਬਰ ਸੰਤੋਖੀ ਹੋ ਉਹੀ ਸਬਰ ਸੰਤੋਖੀ ਹੁੰਦੇ ਨੇ। ਵਰਨਾ ਦੁਨੀਆਂ ਜਿਹੜੀ ਥਾਉ ਨਾ ਹੀ ਖਾਇਕਾ, ਬਾਕੀ ਲੋਕ ਤਾਂ ਕੇਵਲ ਗੱਪਾਂ ਮਾਰਨ ਵਾਲੀ ਗੱਲ। ਤੋ ਸਬਰ ਸੰਤੋਖ ਸਾਧ ਸੰਗਤ ਜੀ ਇੱਕ ਬੜੀ ਵੱਡੀ, ਇੱਕ ਬੜਾ ਵੱਡਾ ਦੈਵੀ ਗੁਣ ਹੈ। ਦੇਖੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸੰਪਾਦਨਾ ਜਿਸਲੇ ਕੀਤੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ, ਤਾਂ ਅਖੀਰ 'ਤੇ ਜਾ ਕੇ ਮੁੰਦਾਵਣੀ ਦਾ ਜੋ ਸ਼ਬਦ ਲਿਖਿਆ ਉਹਦੇ ਵਿੱਚ ਪਾਤਸ਼ਾਹ ਜੀ ਨੇ ਇਹੀ ਲਿਖਿਆ ਕਿ ਥਾਲ ਵਿੱਚ ਤਿੰਨ ਵਸਤੂ ਪਈਓ, ਸੱਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕਰ ਕਾ ਪਿਓ ਜਿਸਕਾ ਸਭ ਸਦਾ। ਉੱਥੇ ਸੱਤ ਅਤੇ ਸੰਤੋਖ ਦੀ ਗੱਲ। ਤੋ ਸਬਰ ਅਤੇ ਸੰਤੋਖ ਜਿਹੜਾ, ਜਿਸ ਮਨੁੱਖ ਕੋਲ ਇਹ ਆ ਜਾਏ, ਹੁਣ ਕਬੀਰ ਸਾਹਿਬ ਜੀ ਉਸ ਕੂਕਰ ਦੀ ਉਦਾਹਰਣ ਦੇ ਕੇ ਉਹਨੂੰ ਐਡਰੈਸ ਕਰਕੇ ਸੰਬੋਧਨ ਕਰਕੇ ਕਹਿ ਰਹੇ ਨੇ ਕਿ ਭਾਈ ਤੂੰ ਇਸ ਘਰ ਮੈਂ ਹੈ ਸੋ ਤੂੰ ਢੂੰਡ ਖਾਏ, ਜੋ ਕੁਛ ਤੇਰੀ ਪ੍ਰਲਭਤ ਹੈ ਉਹਦੇ 'ਤੇ ਵਿਸ਼ਵਾਸ ਕਰ, ਉਹਦੇ 'ਤੇ ਇਤਵਾਰ ਰੱਖ, ਸੰਤੋਖ ਰੱਖ, ਸਬਰ ਰੱਖ। ਹੁੰਦਾ ਇਹ ਸਾਧ ਸੰਗਤ, ਅੱਜ ਕੱਲ੍ਹ ਚਕਾ ਚੌਂਹ ਦਾ ਜ਼ਮਾਨਾ, ਅਸੀਂ ਦੂਸਰਿਆਂ ਵੱਲ ਵੇਖਦੇ। ਦੇਖੋ ਜਿਹੜੀ ਗੁਰੂ ਨਾਨਕ ਦੀ ਸਿੱਖੀ ਹੈ ਇਹ ਅੰਦਰ ਦੇਖਣ ਦੀ ਹੈ, ਬਾਹਰ ਦੇਖਣ ਦੀ ਨਹੀਂ। ਅੱਜ ਜੇ ਅਸੀਂ ਸੰਸਾਰ ਵਿੱਚ ਨਹੀਂ ਐਡਜਸਟ ਹੋ ਰਹੇ, ਭਾਵ ਹੈ ਕਿ ਕਲੇ ਕਲੇਸ਼ ਦਾ ਜੀਵਨ, ਚਾਹੇ ਸਮਾਜਿਕ ਹੋਵੇ, ਚਾਹੇ ਸਿਆਸੀ
ਸਿਆਸੀ ਸਿਆਸੀ ਜੀਵਨ ਹੋਵੇ, ਧਾਰਮਿਕ ਜੀਵਨ ਹੋਵੇ, ਕਲਾ ਕਲੇਸ਼ ਇਸੇ ਕਰਕੇ ਨੇ ਕਿ ਸਾਡੇ ਕੋਲ ਸਬਰ ਸੰਤੋਖ ਨਹੀਂ ਹੈ। ਅਸੀਂ ਅੰਦਰ ਦੀ ਸਫ਼ਰ ਨਹੀਂ ਕਰ ਰਹੇ, ਅਸੀਂ ਅੰਦਰ ਨਹੀਂ ਝਾਤੀ ਮਾਰ ਰਹੇ ਕਿ ਮੈਂ ਕੀ ਹਾਂ, ਮੈਂ ਕਰਨਾ ਕੀ ਹੈ, ਮੈਂ ਕਰਦਾ ਕੀ ਪਿਆ, ਮੈਂ ਕਿੱਥੇ ਪਹੁੰਚਿਆ, ਇੰਨਾ ਜੀਵਨ ਗੁਜ਼ਾ ਲਿਆ। ਮੈਂ ਤਾਂ ਬਾਹਰ ਦੇਖਦਾ ਵੀ ਫਲਾਣਾ ਕੀ ਕਰਦਾ ਜੀ, ਫਲਾਣਾ ਕੀ ਕਰਦਾ ਜੀ। ਚਾਹੇ ਜ਼ਿੰਦਗੀ ਦਾ ਕੋਈ ਖੇਤਰ ਹੈ, ਅਸੀਂ ਦੂਜਿਆਂ ਨਾਲ ਕੰਪੇਅਰ ਕਰਦੇ। ਮੈਂ ਇੱਕ ਬੇਨਤੀ ਕਰਦਾ ਸਾਧ ਸੰਗਤ ਜੀ, ਜਿਸ ਮਨੁੱਖ ਨੇ ਸਹਿਜ ਵਿੱਚ ਰਹਿਣਾ ਉਹਨੂੰ ਇੱਕ ਗੱਲ ਬੜੀ ਜ਼ਰੂਰੀ ਕਰਨੀ ਪਏਗੀ, ਇਹ ਗੱਲ ਛੱਡਣੀ ਪਏਗੀ। ਉਹ ਕੀ ਹੈ? ਉਹ ਹੈ ਕਿ ਕਦੀ ਵੀ ਉਹ ਜਿਹੜਾ ਸਬਰ ਸੰਤੋਖੀ ਬੰਦਾ, ਜਿਹੜਾ ਸਹਿਜ ਵਿੱਚ ਰਹਿਣ ਵਾਲਾ ਬੰਦਾ, ਉਹ ਆਪਣੇ ਆਪ ਨੂੰ ਦੂਜੇ ਨਾਲ ਕਦੀ ਕੰਪੇਅਰ ਨਹੀਂ ਕਰਦਾ। ਉਹਦਾ ਕਾਰਨ ਇਹ ਹੈ ਕਿ ਵਾਹਿਗੁਰੂ ਜੀ ਨੇ ਸਾਰੀ ਖਲਕਤ ਪੈਦਾ ਕੀਤੀ ਔਰ ਆਪਾਂ ਦੇਖਦੇ ਹਾਂ ਕਿ ਇੱਕ ਦੀ ਸ਼ਕਲ ਦੂਜੇ ਨਾਲ ਨਹੀਂ ਮਿਲਦੀ, ਇੱਕ ਦਾ ਸੁਭਾਅ ਦੂਜੇ ਨਾਲ ਨਹੀਂ ਮਿਲਦਾ। ਬਾਕੀ ਤਾਂ ਗੱਲਾਂ ਛੱਡੋ, ਇੱਕ ਪਰਿਵਾਰ ਵਿੱਚ ਜਿਤਨੇ ਜੀਅ ਨੇ ਉਹਨਾਂ ਦੀ ਸ਼ਕਲਾਂ ਵੱਖਰੀਆਂ ਨੇ, ਉਹਨਾਂ ਦੇ ਸੁਭਾਅ ਵੱਖਰੇ ਨੇ, ਕੰਮ ਕਰਨ ਦਾ ਤਰੀਕਾ ਵੱਖਰਾ। ਕੋਈ ਤਾਮਸ਼ੀ ਬਿਰਤੀ ਵਾਲਾ ਹੈ ਅਤੇ ਕੋਈ ਸੰਤੋਖੀ ਬਿਰਤੀ ਵਾਲਾ। ਇੱਥੋਂ ਤੱਕ ਕਿ ਕਈ ਜਿਹੜੇ ਜੁੜਵੇਂ ਭਰਾ ਭੈਣਾਂ ਹੁੰਦੇ ਨੇ, ਉਹਨਾਂ ਦੀਆਂ ਆਪਸ 'ਚ ਸ਼ਕਲਾਂ 'ਚ ਥੋੜ੍ਹਾ ਬਹੁਤਾ ਫਰਕ ਜ਼ਰੂਰ ਹੁੰਦਾ, ਉਹਨਾਂ ਦੇ ਸੁਭਾਵਾਂ 'ਚ ਫਰਕ ਹੁੰਦਾ, ਇੱਕ ਤਰੱਕੀ ਕਰ ਜਾਂਦਾ ਇੱਕ ਨਹੀਂ ਕਰ ਜਾਂਦਾ। ਇਹਦਾ ਮਤਲਬ ਇਹ ਹੈ ਕਿ ਸਾਨੂੰ ਕਦੀ ਵੀ ਕਿਸੇ ਨਾਲ ਕੰਪੇਅਰ ਨਹੀਂ ਕਰਨਾ ਚਾਹੀਦਾ। ਮੈਂ ਬੇਨਤੀ ਕਰ ਰਿਹਾ ਕਿ ਸਹਿਜ ਲਈ, ਸਹਿਜ ਦੇ ਜੀਵਨ ਲਈ ਇੱਕ ਬੜਾ ਵੱਡਾ ਇਹ ਗੁਣ ਹੋਣਾ ਚਾਹੀਦਾ ਕਿ ਮਨੁੱਖ ਆਪਣੇ ਆਪ ਨੂੰ ਕਦੀ ਕਿਸੇ ਨਾਲ ਕੰਪੇਅਰ ਨਹੀਂ ਕਰੇ, ਕਿਉਂਕਿ ਵਾਹਿਗੁਰੂ ਨੇ ਹਰੇਕ ਮਨੁੱਖ ਦੀ ਸਿਰ ਸੇ ਰਿਜ਼ਕ ਸੰਭਾਹੇ ਠਾਕੁਰ ਕਾਹੇ ਮਨ ਭਉ ਕਰਿਆ। ਹਰੇਕ ਮਨੁੱਖ ਦੀ ਪ੍ਰਲਭਤ ਉਹਦੇ ਨੂੰ ਦੇ ਕੇ ਭੇਜੀ ਹੈ। ਮੇਰਾ ਵਾਹਿਗੁਰੂ ਜਿਹੜਾ ਉਹ ਆਪ ਇਹ ਸਾਰਾ ਜਿਹੜਾ ਹਰ ਇੱਕ ਨੂੰ ਆਪ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੇ ਨੇ ਉਹ ਕੰਟਰੋਲ ਕਰਦੇ ਨੇ, ਮੇਰਾ ਵਾਹਿਗੁਰੂ ਸਭ ਨੂੰ ਕੰਟਰੋਲ ਕਰਦੇ। ਸੋ ਇਸ ਕਰਕੇ ਕਦੀ ਵੀ ਕਿਸੇ ਨਾਲ ਕੰਪੇਅਰ ਨਾ ਕੀਤਾ ਜਾਏ, ਉਹ ਤਾਂ ਹੀ ਹੋ ਸਕਦਾ ਜੇ ਸਾਡੇ ਕੋਲ ਸੱਤ ਅਤੇ ਸੰਤੋਖ ਹੋਵੇ। ਅਗਲੀ ਤੁਕ ਤੁਸੀਂ ਪੜ੍ਹ ਰਹੇ ਹੋ, ਪਾਤਸ਼ਾਹ ਲਿਖਿਆ ਕਿ ਸੱਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਇਹ ਮਨੁੱਖ ਜੇ ਸਬਰ ਅਤੇ ਸੰਤੋਖ ਨਾਲ ਤੂੰ ਕੋਈ ਬੇਨਤੀ ਕਰਦਾ, ਸਬਰ ਅਤੇ ਸੰਤੋਖ ਨਾਲ ਤੂੰ ਵਾਹਿਗੁਰੂ ਜੀ ਕੋਲੋਂ ਕੋਈ ਮੰਗ ਮੰਗਦਾ, ਅਤੇ ਕੇਵਲ ਮੰਗ ਨਹੀਂ, ਤੈਨੂੰ ਵਾਹਿਗੁਰੂ ਆਪਣੇ ਕੋਲ ਲਿਆ ਕੇ ਬਿਠਾਏਗਾ। ਸੱਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਤੁਸੀਂ ਦੇਖੋ ਜੀ, ਕੋਲ ਕਿਹਨੂੰ ਬਿਠਾਈਦਾ? ਜਿਹੜਾ ਬੰਦਾ ਬਹੁਤ ਪਿਆਰਾ ਹੋਵੇ, ਕੋਲ ਉਹਨੂੰ ਬਿਠਾਇਆ ਜਾਂਦਾ ਜਿਹੜਾ ਬੰਦਾ ਬਹੁਤ ਪਿਆਰਾ ਹੋਵੇ। ਮੈਨੂੰ ਖਿਮਾ ਕਰਨਾ, ਸਕਰੀਨ ਦਾ ਫਾਇਦਾ ਵੀ ਹੈ ਅਤੇ ਇਹਦਾ ਘਾਟਾ ਵੀ ਹੈ ਕਿ ਇਹ ਅਟੈਨਸ਼ਨ ਜਿਹੜੀ ਹੈ ਡਾਈਵਰਟ ਕਰ ਦਿੰਦੀ ਹੈ। ਤੋ ਮੈਂ ਬੇਨਤੀ ਕਰ ਰਿਹਾ ਸਾਂ ਕਿ ਸੱਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ। ਜੇਕਰ ਸਾਡੇ ਕੋਲ ਸੱਤ ਅਤੇ ਸੰਤੋਖ ਹੈ ਤਾਂ ਵਾਹਿਗੁਰੂ ਜੀ ਸਾਨੂੰ ਆਪਣੇ ਕੋਲ ਬਿਠਾਉਣਗੇ, ਕੋਲ ਉਸੇ ਨੂੰ ਬਿਠਾਏ ਨੂੰ ਮੈਂ ਬੇਨਤੀ ਕਰ ਰਿਹਾ, ਜਿਹੜਾ ਬੰਦਾ ਮੈਰੀਟੋਰੀਅਸ ਹੋਵੇ, ਦੂਜੇ ਤੋਂ ਕੋਈ ਲਾਗੇ ਨਹੀਂ ਲੱਗਣ ਦਿੰਦਾ। ਸੋ ਇਸ ਕਰਕੇ ਇਹ ਦੋ ਗੱਲਾਂ ਜਿਹੜੀਆਂ ਨੇ, ਸੱਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸੱਦ ਬਹਾਲੇ ਪਾਸ, ਤੋ ਇਹਦੇ ਵਿੱਚ ਜੋ ਆਪਣਾ ਸ਼ਬਦ ਹੈ ਕਬੀਰ ਸਮਝ ਕੇ, ਇਸ ਘਰ ਹੀ ਮੈਂ ਸੋ ਤੂੰ ਇਹ ਘਰ ਇਸ ਘਰ ਮੈਂ ਹੈ ਸੋ ਤੂੰ ਟੂੰਡ ਖਾਏ, ਔਰ ਕਿਸੀ ਕੇ ਤੂੰ ਮੱਤ ਹੀ ਜਾਏ ਰਹਾਓ। ਇਹ ਰਹਾਓ ਦੀ ਤੁੱਕ ਵੀ ਹੈ, ਕੇਂਦਰੀ ਭਾਵ ਵੀ ਹੈ ਇਸ ਸ਼ਬਦ ਦਾ ਕਿ ਸਾਡੇ ਕੋਲ ਸਬਰ ਸੰਤੋਖ ਹੋਣਾ ਬੜਾ ਜ਼ਰੂਰੀ ਹੈ। ਦੇਖੋ, ਅਸੀਂ ਆਮ ਪੰਜਾਬੀ 'ਚ ਮੁਹਾਵਰਾ ਹੈ, ਜਿਹੜਾ ਮਨੁੱਖ ਬਹੁਤਾ ਕੋਈ ਮਤਲਬ ਵੀ ਲਾਲਚ ਕਰੇ ਜਾਂ ਕੋਈ ਵਾਸਨਾ ਆਵੇ ਤਾਂ ਅਸੀਂ ਉਹਨੂੰ ਤਕਰੀਬਨ ਇਸੇ ਨਾਂ ਨਾਲ, ਇਸੇ ਜਿਹੜਾ ਹੁਣ ਇੱਥੇ ਕੂਕਰ ਨੂੰ ਸੰਬੋਧਨ ਕੀਤਾ, ਅਸੀਂ ਵੀ ਉਸੇ ਨਾਂ ਨਾਲ ਉਹਨੂੰ ਸੰਬੋਧਨ ਕਰਦੇ ਹਾਂ ਵੀ ਕੀ ਤੂੰ ਐਵੇਂ ਲੱਗਿਆ। ਤੋ ਖੈਰ, ਅਗਲੀ ਤੁੱਕ ਵੱਲ ਚਲੀਏ। ਕਬੀਰ ਸਾਹਿਬ ਕਹਿੰਦੇ, ਚਾਕੀ ਚਾਟੈ ਚੂਣ ਖਾਏ, ਚਾਕੀ ਕਾ ਚੀਥਰਾ ਕਹਾਂ ਲੈ ਜਾਏ। ਮੈਂ ਬੇਨਤੀ ਕੀਤੀ ਹੈ ਕਿ ਸ਼ੁਰੂ 'ਚ ਕਬੀਰ ਸਾਹਿਬ ਨੇ ਦੱਸਿਆ ਸੀ ਕਿ ਬੜਾ ਨਿਮਾਣਾ ਜਿਹਾ ਬਣ ਕੇ, ਗਰੀਬੜਾ ਜਿਹਾ ਬਣ ਕੇ ਉਹ ਜਿਹੜਾ ਕੂਕਰ ਹੈ ਉਹ ਕਿਸੇ ਦੇ ਘਰ 'ਤੇ ਜਾਂਦਾ। ਔਰ ਫਿਰ ਦੇਖੋ, ਮੈਂ ਇਹ ਵੀ ਬੇਨਤੀ ਕੀਤੀ ਸੀ ਵੀ ਜਿਹੜਾ ਇਹ ਕੁੱਤਾ ਹੈ ਇਹ ਬੜਾ ਸਮਾਰਟ ਹੈ, ਬੜਾ ਚਲਾਕ ਹੈ, ਇਹਨੂੰ ਪਤਾ ਹੈ ਕਿੱਥੋਂ ਆਪਾਂ ਚੀਜ਼ ਖੋਹ ਕੇ ਲਿਆਉਣੀ। ਇਹ ਘਰ 'ਚ ਜਾਂਦਾ ਹੈ ਅਤੇ ਕਬੀਰ ਸਾਹਿਬ ਨੇ ਇੱਥੇ ਨਕਸ਼ਾ ਬਣਾਇਆ ਕਿ ਘਰ ਦੇ ਅੰਦਰ ਇੱਕ ਚੱਕੀ ਹੈ। ਪੁਰਾਣਿਆਂ ਸਮਿਆਂ ਵਿੱਚ ਘਰਾਂ ਵਿੱਚ ਚੱਕੀਆਂ ਹੁੰਦੀਆਂ ਸਨ, ਹੱਥ ਨਾਲ ਆਟਾ ਪੀਹਣਾ, ਰੋਜ਼ ਦਾ ਰੋਜ਼ ਤਾਜ਼ਾ ਆਟਾ ਪੀਹਣਾ,
ਤੇ ਉਹਦੇ ਤੇ ਮਤਲਬ ਆ ਵੀ ਫਿਰ ਆਪਣਾ ਘਰ ਦਾ ਗੁਜ਼ਰ ਕਰਨਾ। ਉਹ ਜਿਹੜੀ ਚੱਕੀ ਆ ਘਰ ਦੇ ਵਿੱਚ ਉਹਦੇ ਉੱਤੇ ਇੱਕ ਪਰੋਲਾ ਦਿੱਤਾ ਹੁੰਦਾ, ਪਰੋਲੇ ਤੋਂ ਭਾਵ ਇਹ ਹੈ ਕਿ ਕੱਪੜਾ ਜਿਹਾ ਜਿਹੜਾ ਉੱਤੇ ਜਿਹੜਾ ਬਲੇਡ ਦਿੱਤਾ ਜਾਂਦਾ। ਉਹ ਤਾਂ ਉਹਦੇ ਦੋ ਘਰ ਨੇ ਹੁਣ ਤਾਂ ਚੱਕੀਆਂ ਜਿਹੜੀਆਂ ਆਮ ਸ਼ਾਇਦ ਹੁਣ ਦੀ ਜਨਰੇਸ਼ਨ ਨੂੰ ਨਹੀਂ ਦਿਸਦੀਆਂ, ਪਰ ਉਸ ਵੇਲੇ ਕੀ ਸੀਗਾ ਵੀ ਉਹ ਪਰੋਲੇ ਦਾ ਕੰਮ ਇਹ ਹੈ ਕਿ ਇੱਕ ਉੱਡ ਉੱਡ ਕੇ ਜਿਹੜੇ ਦਾਣੇ ਜਾਂਦੇ ਨੇ ਉਹਨਾਂ ਨੂੰ ਰੋਕਦਾ ਸੀ, ਦੂਜਾ ਇਹ ਆ ਵੀ ਜਿਸ ਵੇਲੇ ਉਹਨਾਂ ਨੇ ਸੁਹਾਣੀ ਨੇ ਚੱਕੀ ਪੀ ਲੈਣੀ ਤਾਂ ਉਹ ਉੱਤੇ ਚੰਗੀ ਤਰ੍ਹਾਂ ਢੱਕ ਦੇਣਾ। ਪਰ ਹੁਣ ਇਹ ਕੀ ਹੈ ਕਿ ਇਹ ਕੁੱਤਾ ਜਿਸ ਵੇਲੇ ਦੇਖਦਾ ਵੀ ਘਰ ਵਿੱਚ ਕੋਈ ਨਹੀਂ ਹੈ, ਸਾਹਮਣੇ ਕੋਈ ਨਹੀਂ ਹੈ, ਉਹ ਦੌੜ ਕੇ ਅੰਦਰ ਵੜਦਾ। ਜਿਹੜਾ ਪਹਿਲੇ ਬੜਾ ਨਿਮਾਣਾ ਜਿਹਾ ਹੋ ਕੇ ਬਾਹਰ ਖੜਾ ਸੀ ਦਰ ਤੇ ਖੜਾ ਸੀਗਾ, ਹੁਣ ਉਹਦਾ ਅੰਦਰਲਾ ਜਿਹੜਾ ਅਸਲੀ ਉਹਦੀ ਅਸਲੀ ਸ਼ਕਲ ਜਿਹੜੀ ਆ ਉਹ ਸਾਹਮਣੇ ਆ ਗਈ ਹੈ। ਪਹਿਲੇ ਤਾਂ ਬਣਿਆ ਸੀ ਸੁਣਿਆ ਕਿ ਜਾਸੀ ਤੇਰੀ ਚਾਲ, ਹੁਣ ਉਹ ਬਿਲਕੁਲ ਆਪਣੇ ਕੁੱਤੇ ਦੀ ਟ੍ਰੇਟ ਵਿੱਚ ਆ ਗਿਆ। ਉਹ ਕੀ ਕਰਦਾ ਕਿ ਦੌੜ ਕੇ ਜਾਂਦਾ ਅੰਦਰ ਤੇ ਚਾਕੀ ਚਾਟੈ ਚੂਨ ਖਾਏ, ਚੱਕੀ ਨੂੰ ਚੱਟਦਾ ਤੇ ਉਹਦੇ 'ਤੇ ਜਿਹੜਾ ਲੱਗਿਆ ਆਟਾ ਚੰਬੜਿਆ ਹੁੰਦਾ ਉਹਨੂੰ ਉਹ ਚੱਟ ਕੇ ਖਾਂਦਾ। ਚਾਕੀ ਚਾਟੈ ਚੂਨ ਖਾਏ, ਚੂਨ ਤੋਂ ਭਾਵ ਹੈ ਆਟਾ, ਚਾਕੀ ਚਾਟੈ ਚੂਨ ਖਾਏ, ਚੱਕੀ ਚੱਟਦਾ ਇਹ ਚੱਕੀ ਨੂੰ ਜਾ ਕੇ ਚੱਟਦਾ, ਉਹ ਜਿਹੜਾ ਆਟਾ ਹੈ ਉਹਨੂੰ ਚੁਣ ਕੇ ਉਹਨੂੰ ਚੱਟ ਕੇ ਖਾਂਦਾ। ਤੇ ਦੇਖੋ ਇੱਥੇ ਤੱਕ ਤਾਂ ਸੀਗਾ ਵੀ ਉਹਨੂੰ ਵਿਚਾਰੇ ਨੂੰ ਭੁੱਖ ਲੱਗੀ ਹੈ, ਉਹਨੇ ਖਾਧਾ, ਭਾਵੇਂ ਇਹ ਗਲਤ ਤਰੀਕੇ ਨਾਲ ਆਇਆ ਪਰ ਉਹਨੇ ਖਾਧਾ। ਪਰ ਉਸ ਤੋਂ ਬਾਅਦ ਗੱਲ ਇਹ ਹੈ, ਜਿਹੜੀ ਅਗਲੀ ਗੱਲ ਬੜੀ ਜ਼ਰੂਰੀ ਇਹ ਹੈ ਕਿ ਜੇਕਰ ਸਾਨੂੰ ਸਿਰਫ ਆਪਣੇ ਗੁਜ਼ਰਾਨ 'ਤੇ ਇਤਵਾਰ ਆ ਜਾਏ ਤਾਂ ਸਮਝੋ ਅਸੀਂ ਸੰਤੁਖੀ ਹਾਂ ਆਪਣੇ ਗੁਜ਼ਰਾਨ 'ਤੇ, ਭਾਵੇਂ ਜੋ ਮੈਨੂੰ ਚਾਹੀਦਾ ਉਨਾ ਕੁ ਮੈਨੂੰ ਮਿਲ ਜਾਏ ਤਾਂ ਮੈਂ ਬੜਾ ਖੁਸ਼ ਹਾਂ। ਪਰ ਨਹੀਂ, ਅੱਜ ਦਾ ਜਿਹੜਾ ਪਦਾਰਥਵਾਦ ਦਾ ਯੁੱਗ ਹੈ ਇਹਦੇ ਵਿੱਚ ਸਾਧ ਸੰਗਤ ਜੀ ਕੋਈ ਵਿਰਲੇ ਬਚੇ ਹੋਣਗੇ। ਵਰਲਾ ਐਸੀ ਦੌੜ ਲੱਗੀ ਹੈ, ਐਸੀ ਦੌੜ ਲੱਗੀ ਹੈ ਕਿ ਮੇਰੇ ਕੋਲ ਇਹ ਵੀ ਆ ਜਾਏ, ਮੇਰੇ ਕੋਲ ਉਹ ਵੀ ਆ ਜਾਏ, ਅਸੀਂ ਹਰ ਚੀਜ਼ ਗ੍ਰਹਿਣ ਕਰਨਾ ਚਾਹੁੰਦੇ। ਜੋ ਕੁਝ ਸਾਡੇ ਕੋਲ ਹੈ ਉਹਦੇ 'ਤੇ ਸਬਰ ਤਾਂ ਹੈ ਹੀ ਨਹੀਂ। ਮੈਨੂੰ ਇੱਕ ਗੱਲ ਯਾਦ ਆਈ ਕਿ ਇੱਕ ਸੀਗਾ ਵਪਾਰੀ ਬੰਦਾ ਅਤੇ ਉਹ ਬੜਾ ਹੀ ਕੰਜੂਸ ਸੀ, ਪੈਸੇ ਬਹੁਤ ਕਮਾਉਂਦਾ ਸੀ ਪਰ ਉਹ ਪੈਸੇ ਸਾਰੇ ਜੋੜੀ ਜਾਏ ਜੋੜੀ ਜਾਏ। ਅਤੇ ਇੱਕ ਦਿਨ ਉਹਨੇ ਕਹਿੰਦੇ ਨੇ ਆਪਣੇ ਮੁਨੀਮ ਨੂੰ ਬੁਲਾਇਆ, ਉਹ ਕਹਿੰਦਾ ਵੀ ਤੂੰ ਦੱਸ ਕਿੰਨੇ ਕੁ ਪੈਸੇ ਹੈਗੇ ਨੇ ਸਾਡੇ ਕੋਲ। ਉਹ ਕਹਿੰਦਾ ਜੀ ਮੁਨੀਮ ਜੀ ਆਪਣੇ ਤੁਹਾਡੇ ਕੋਲ 3 ਪੈਸੇ ਨੇ, ਵੀ ਤੁਹਾਡੀਆਂ ਆਉਣ ਵਾਲੀਆਂ 20 ਕੁੱਲਾਂ ਵੀ ਕੁਛ ਨਾ ਕਰਨ, ਬਹਿ ਕੇ ਖਾਣ ਅਤੇ ਖਾ ਸਕਦੇ ਹੋ। ਉਹਨੇ ਵੱਟ ਕੇ ਚਪੇੜ ਮਾਰੀ, ਉਹ ਕਹਿਣ ਲੱਗਾ 21 ਕੁੱਲ ਦਾ ਕੀ ਬਣੇਗਾ, 20 ਕੁੱਲਾਂ ਦੀ ਗੱਲ ਹੋ ਗਈ, ਕਹਿੰਦੇ 21 ਦਾ ਕੀ ਬਣੇਗਾ। ਮਤਲਬ ਇਹ ਹੈ ਕਿ ਬੰਦੇ ਨੂੰ ਰੱਜ ਕਦੀ ਵੀ ਨਹੀਂ। ਔਰ ਸੁਖਮਨੀ ਸਾਹਿਬ 'ਚ ਆਉਂਦਾ ਆਪਾਂ ਪੜ੍ਹਦੇ ਹਾਂ ਬੜੀ ਵਾਰੀ, ਸਹਿਸ ਖਟੇ ਲੱਖ ਕੋਟ ਧਾਵੈ, ਅੱਗੇ ਕੀ ਲਿਖਿਆ ਜੀ ਤ੍ਰਿਪਤ ਨਾ ਆਵੈ, ਮਾਇਆ ਪਾਛਾ ਪਾਵੈ, ਜਿੰਨੀ ਮਰਜ਼ੀ ਮਾਇਆ ਦੇ ਢੇਰ ਲੱਗ ਜਾਣ ਪਰੰਤੂ ਉਹਨੂੰ ਤ੍ਰਿਪਤੀ ਨਹੀਂ ਹੈ। ਸਹਿਸ ਖਟੇ ਲੱਖ ਕੋਟ ਧਾਵੈ, ਤ੍ਰਿਪਤ ਨਾ ਆਵੈ, ਮਾਇਆ ਪਾਛਾ ਪਾਵੈ। ਸਿਰਫ ਮਾਇਆ ਦੀ ਗੱਲ ਨਹੀਂ, ਅਣਕ ਭੋਗ ਵਿਖਿਆ ਕਰੇ ਬੰਦਾ ਰਜਦਾ ਹੀ ਨਹੀਂ, ਅਣਕ ਭੋਗ ਵਿਖਿਆ ਕਰੇ ਨਹਿ ਤ੍ਰਿਪਤਾਵੈ, ਖੱਪ ਖੱਪ ਮਰੈ। ਅਤੇ ਪਾਤਸ਼ਾਹ ਨੇ ਉੱਥੇ ਵੀ ਰਿਜ਼ਲਟ ਕੱਢਿਆ ਸੀ ਕਿ ਬਿਨਾਂ ਸੰਤੋਖ ਨਹੀਂ ਕੋ ਰੱਜ, ਸੰਤੋਖ ਤੋਂ ਬਗੈਰ ਇਹ ਭਲਿਆ ਤੇਰਾ ਰੱਜ ਨਹੀਂ ਹੋਣਾ। ਪਰ ਇਹ ਕੁੱਤੇ ਦੀ ਸੰਤੋਖ ਨਹੀਂ ਹੈ ਕੁੱਤੇ ਕੋਲ। ਉਹਨੇ ਕੀ ਕੀਤਾ, ਚਾਕੀ ਚੱਟੈ ਚੂਨ ਖਾਏ, ਚਾਕੀ ਕਾ ਚੀਥਰਾ ਕਹਾਂ ਲੈ ਜਾਏ। ਉਹ ਭਲਿਆ ਕਬੀਰ ਸਾਹਿਬ ਕਹਿੰਦੇ ਨੇ ਵੀ ਤੂੰ ਚੱਕੀ ਚੱਟੀ, ਆਟਾ ਖਾਧਾ ਚੱਟਿਆ, ਢਿੱਡ ਭਰਿਆ, ਉਹ ਤੇ ਚੱਲ ਤੈਨੂੰ ਗੱਲ ਹੈ। ਪਰ ਇਹ ਜਿਹੜਾ ਉਹਦਾ ਜਾਣ ਲੱਗੇ ਕੀ ਕਰਦਾ ਵੀ ਜਿਹੜਾ ਉੱਪਰ ਕੱਪੜਾ ਪਿਆ ਹੁੰਦਾ, ਕਿਉਂਕਿ ਕੱਪੜੇ ਨੂੰ ਆਟਾ ਥੋੜ੍ਹਾ ਬਹੁਤਾ ਲੱਗਿਆ ਹੁੰਦਾ, ਉਸ ਕੱਪੜੇ ਨੂੰ ਮੂੰਹ 'ਚ ਪਾ ਕੇ ਲੈ ਜਾਂਦਾ। ਹੁਣ ਤੁਸੀਂ ਇਹ ਦੇਖੋ ਵੀ ਉਹ ਕੱਪੜਾ ਕੁੱਤੇ ਨੇ ਖਾਣਾ ਨਹੀਂ ਹੈ, ਉਹਦੇ ਖਾਣ ਯੋਗ ਨਹੀਂ ਹੈ, ਪਰ ਫਿਰ ਵੀ ਚੁੱਕ ਕੇ ਲੈ ਗਿਆ। ਉਸ ਕੁੱਤਾ ਜਿਹੜਾ, ਅਗਰ ਕੁੱਤਾ ਉਸ ਕੱਪੜੇ ਨੂੰ ਖਾਏਗਾ, ਪਹਿਲੀ ਗੱਲ ਤਾਂ ਖਾਣਾ ਮੁਸ਼ਕਲ ਹੈ, ਖਾ ਕੇ ਪਹੁੰਚਾਉਣਾ ਮੁਸ਼ਕਲ ਹੈ, ਪਰ ਉਹ ਛੱਡਦਾ ਨਹੀਂ। ਤੁਸੀਂ ਕਈ ਵਾਰ ਦੇਖੋ, ਇੱਕ ਆਮ ਤੌਰ 'ਤੇ ਮਸ਼ਹੂਰ ਹੈ ਬਈ ਕੁੱਤੇ ਨੂੰ ਹੱਡੀ ਦਾ ਸਵਾਦ ਹੈ, ਉਹ ਹੱਡੀ ਨੂੰ ਜਿਸ ਵੇਲੇ ਮੂੰਹ 'ਚ ਪਾ ਕੇ ਕੁੱਤਾ ਚੱਬਦਾ ਨਾ, ਅਤੇ ਉਹ ਹੱਡੀ ਵਿੱਚ ਜਿਹੜਾ ਪਹਿਲੇ 'ਚ ਥੋੜ੍ਹਾ ਬਹੁਤਾ ਮਾਲ ਹੁੰਦਾ ਉਹ ਤਾਂ ਖਾ ਜਾਂਦਾ, ਉਸ ਬਾਅਦ ਹੱਡੀ ਜਿਹੜੀ ਬਿਲਕੁਲ ਪੱਥਰ ਹੋ ਜਾਂਦੀ ਹੈ, ਕੁਛ ਨਹੀਂ ਹੁੰਦਾ, ਉਹ ਫਿਰ ਵੀ ਨਹੀਂ ਛੱਡਦਾ, ਉਹਨੂੰ ਸਵਾਦ ਆਉਂਦਾ। ਕਿਉਂ ਸਵਾਦ ਆਉਂਦਾ? ਕਹਿੰਦੇ ਨੇ ਕਿ ਉਹ ਜਿਸ ਵੇਲੇ ਹੱਡੀ ਉਹਦੇ ਮੂੰਹ ਨੂੰ ਚੁੱਭਦੀ ਹੈ ਨਾ, ਉਹਦਾ ਆਪਣਾ ਖੂਨ ਜਿਹੜਾ ਉਹਦੇ ਮੂੰਹ 'ਚ ਉਹ ਜਾਂਦਾ, ਉਹਨੂੰ ਉਹ ਸਵਾਦ ਲੱਗਦਾ, ਉਹ ਆਪਣਾ ਖੂਨ ਹੀ ਪੀ ਜਾਂਦਾ। ਬਸ ਲਾਲਚੀ ਬੰਦੇ ਦੇ, ਅਸਾਂ ਲੋਕਾਂ ਦੇ ਇਹੀ ਹਾਲਾਤ ਨੇ ਕਿ ਅਸੀਂ ਆਪਣਾ ਖੂਨ ਹੀ ਪੀ ਰਹੇ ਹਾਂ ਲਾਲਚ ਵਿੱਚ। ਔਰ ਕਬੀਰ ਸਾਹਿਬ ਨੇ ਕਿਹਾ ਕਿ ਚਾਕੀ ਕਾ ਚੀਥਰਾ ਕਹਾਂ ਲੈ ਜਾ, ਉਹ ਭਲਿਆ ਤੂੰ
ਇਹ ਤਾਂ ਠੀਕ ਹੈ ਕਿ ਤੂੰ ਆਟਾ ਖਾਧਾ, ਪਰ ਤੂੰ ਇਹ ਪਰੋਲਾ ਕਿਉਂ ਲੈ ਗਿਆ? ਇਹਦਾ ਮਤਲਬ ਉਹਦੀ ਸਬਰ ਨਹੀਂ। ਇਸੇ ਤਰ੍ਹਾਂ ਮਨੁੱਖ ਨੂੰ ਵੀ ਪਾਤਸ਼ਾਹ ਨੇ ਆਖਿਆ ਕਿ ਜੇਕਰ ਤੇਰੇ 'ਚ ਸਬਰ ਨਹੀਂ ਹੈ। ਦੇਖੋ ਜਿਹੜਾ ਲੋਭੀ ਮਨੁੱਖ ਹੈ ਉਹਦੇ ਬਾਰੇ ਬਾਣੀ 'ਚ ਬੜੇ ਅਨੇਕਾਂ ਹੀ ਪ੍ਰਸੰਗ ਨੇ। ਇਹ ਕੁਝ ਕੁ ਮੈਂ ਤੁਹਾਡੇ ਸਾਹਮਣੇ ਰੱਖੇ ਨੇ ਕਿ ਜਿਉਂ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣੀ ਭੱਖ ਅਪੱਖ ਸਭ ਖਾਏ। ਭੱਖ ਤੋਂ ਭਾਵ ਹੈ ਖਾਣ ਵਾਲਾ, ਅਤੇ ਭੱਖ ਤੋਂ ਭਾਵ ਹੈ ਨਾ ਖਾਣ ਯੋਗ। ਜਿਸ ਤਰ੍ਹਾਂ ਕੁੱਤੇ ਨੇ ਕੱਪੜਾ ਖਾਣਾ ਨਹੀਂ ਪਰ ਲੈ ਗਿਆ, ਖਾਣਾ ਚਾਹੁੰਦਾ, ਉਹਦੇ ਖਾਣ ਦੀ ਚੀਜ਼ ਨਹੀਂ ਹੈ। ਇਸੇ ਤਰ੍ਹਾਂ ਮਨੁੱਖ ਬੜੀਆਂ ਚੀਜ਼ਾਂ ਸੇਵਨ ਕਰ ਰਿਹਾ ਜਿਹੜੀਆਂ ਇਹਦੇ ਸੇਵਨ ਕਰਨ ਲਈ ਨਹੀਂ ਬਣੀਆਂ। ਇਹ ਜਿਹੜਾ ਸਾਧ ਸਿੰਘ ਨਸ਼ਿਆਂ ਦਾ ਰੌਲਾ ਹੈ, ਹੁਣ ਤਾਂ ਨਸ਼ਿਆਂ ਦੀਆਂ ਕਿਸਮਾਂ ਵੀ ਕਈ ਆ ਗਈਆਂ। ਪਹਿਲੇ ਸਿਰਫ ਦਾਰੂ ਸੁਣੀਦਾ ਸੀ, ਹੁਣ ਤਾਂ ਦਾਰੂ ਰਿਹਾ ਹੀ ਮਤਲਬ ਮਾਮੂਲੀ ਜਿਹੀ ਗੱਲ ਹੈ। ਹੁਣ ਤਾਂ ਕੋਈ ਚਿੱਟਾ ਆ ਗਿਆ ਅਤੇ ਕੋਈ ਭੂਰਾ ਆ ਗਿਆ, ਕੋਈ ਫੀਮ ਆ ਗਈ, ਕੋਈ ਡੋਡੇ ਆ ਗਏ, ਕੋਈ ਪੋਸਟ ਆ ਗਏ, ਪਤਾ ਨਹੀਂ ਪੜੇ ਕੈਮੀਕਲ ਬੜੇ ਹੋਰ ਅੱਜ ਕੱਲ੍ਹ ਚੱਲ ਪਏ ਨੇ। ਲੋਕ ਆਪਣੀਆਂ ਜਾਨਾਂ ਗਵਾ ਰਹੇ ਨੇ, ਪਰੰਤੂ ਹੈ ਕੀ ਹੈ? ਇਹ ਹੀ ਗੱਲ, ਕਿਉਂਕਿ ਲਾਲਚ ਬੜਾ, ਲੋਭੀ ਜੰਤ ਨੇ ਜਾਣੇ, ਭੱਖ ਅਪੱਖ ਸਭ ਖਾਏ, ਅਪੱਖ ਨਾ ਖਾਣ ਯੋਗ। ਤੁਸੀਂ ਦੇਖੋ ਸਾਧ ਸੰਗਤ ਜੀ, ਸ਼ੇਰ ਮਾਸ ਖਾਂਦਾ ਘਾਹ ਨਹੀਂ ਖਾਏਗਾ, ਭੁੱਖਾ ਮਰ ਜਾਏ, ਘਾਹ ਨਹੀਂ ਖਾਏਗਾ। ਗਾਵਾਂ ਮੱਝਾਂ ਘਾਹ ਖਾਂਦੀਆਂ ਨੇ, ਮਾਸ ਨਹੀਂ ਖਾਣਗੀਆਂ, ਭੁੱਖੀਆਂ ਮਰ ਜਾਣਗੀਆਂ, ਮਾਸ ਨਹੀਂ ਖਾਣਗੀਆਂ। ਪਰੰਤੂ ਦੇਖੋ ਇਸ ਮਨੁੱਖ ਦੇ ਹਾਲਾਤ, ਇਹ ਸਭ ਕੁਝ ਖਾਈ ਜਾਂਦਾ, ਇਹ ਘਾਹ ਵੀ ਖਾ ਲੈਂਦਾ, ਇਹ ਮਾਸ ਵੀ ਖਾ ਲੈਂਦਾ, ਇਹ ਦੁੱਧ ਵੀ ਪੀ ਲੈਂਦਾ, ਇਹ ਸ਼ਰਾਬ ਵੀ ਪੀ ਲੈਂਦਾ। ਉਹਦਾ ਕਾਰਨ ਇਹ ਕਿ ਇਹਦੇ ਅੰਦਰ ਸੰਤੋਖ ਨਹੀਂ, ਇਹਦੇ ਅੰਦਰ ਸੰਤੋਖ ਨਹੀਂ, ਇਹਦੇ ਅੰਦਰ ਲਾਲਚ ਇੰਨਾ ਹੈ। ਮੈਂ ਬੇਨਤੀ ਕਰਦੇ ਹਾਂ, ਇਹ ਜਿਹੜਾ ਲਾਲਚ ਹੈ ਨਾ, ਬਹੁਤੀਆਂ ਵਿਕਾਰਾਂ ਨੂੰ, ਬਹੁਤੀਆਂ ਕਮਜ਼ੋਰੀਆਂ ਦਾ ਜਨਮਦਾਤਾ ਲਾਲਚ ਹੈ। ਲਾਲਚ ਕਰਕੇ ਦੇਖੋ ਮਨੁੱਖ ਦਾ ਲਾਲਚ ਨਹੀਂ ਜਾਂਦਾ, ਮੈਂ ਇਹ ਵੀ ਖਾ ਲਵਾਂ, ਉਹ ਵੀ ਖਾ ਲਵਾਂ, ਪੇਟ ਭਾਵੇਂ ਖਰਾਬ ਜਾਏ ਪਰੰਤੂ ਖਾਣਾ ਨਹੀਂ ਛੱਡਦਾ। ਲਾਲਚ ਕਿਤੇ ਇੱਕ ਗੱਲ ਦਾ ਥੋੜ੍ਹਾ, ਮਨੁੱਖ ਨੂੰ ਲਾਲਚ ਖਾਣ ਦਾ, ਮਨੁੱਖ ਨੂੰ ਲਾਲਚ ਪਹਿਨਣ ਦਾ। ਤੁਸੀਂ ਦੇਖੋ ਕਿ ਮੈਂ ਇੱਕ ਵਾਰੀ ਅੱਗੇ ਵੀ ਬੇਨਤੀ ਕੀਤੀ ਸੀਗੀ ਕਿ ਇਹ ਠੀਕ ਹੈ, ਤਨ ਅਸੀਂ ਆਪਣਾ ਢੱਕਣਾ, ਆਪਣੀ ਵਿੱਤ ਦੇ ਮੁਤਾਬਕ ਅਸੀਂ ਵਧੀਆ ਕੱਪੜਾ ਪਾਈਏ, ਕੋਈ ਪਰੇਸ਼ਾਨੀ ਨਹੀਂ। ਪਰ ਜੇਕਰ ਮੈਂ ਦੇਖਦਾ ਕਈਆਂ ਦੇ ਢੇਰ ਲੱਗੇ ਪਏ ਨੇ, ਪਾਉਣ ਦੀ ਵਾਰੀ ਨਹੀਂ ਆਉਂਦੀ। ਉਹਦਾ ਕਾਰਨ ਇਹ ਹੈ ਕਿ ਫੈਸ਼ਨ ਨਿਤ ਬਦਲਦੇ। ਇਹ ਜਿਹੜਾ ਵਪਾਰੀ ਵਰਗ ਹੈ ਨਾ, ਉਹਨੇ ਆਪਣਾ ਕੰਮ ਚਲਾਉਣਾ, ਉਹਨਾਂ ਨਵਾਂ ਫੈਸ਼ਨ ਕਰ ਦੇਣਾ, ਬਸ ਫਿਰ ਸਾਡੀਆਂ ਬੀਬੀਆਂ ਪਾਣਾ ਭਰਾ ਸਾਰੇ ਜਿਹੜੇ ਉੱਧਰ ਤੁਰ ਪੈਂਦੇ ਵੀ ਇਹ ਫੈਸ਼ਨ। ਉਹਦਾ ਕਾਰਨ ਇਹ ਹੈ ਕਿ ਲੋੜ ਤੋਂ ਬਗੈਰ ਵੀ ਅੱਜ ਸਾਡੀਆਂ ਖਾਹਿਸ਼ਾਂ ਇੰਨੀਆਂ ਵੱਧ ਗਈਆਂ ਨੇ, ਸਾਡੀਆਂ ਮੰਗਾਂ ਇੰਨੀਆਂ ਵੱਧ ਗਈਆਂ ਨੇ। ਉਹਦਾ ਕਾਰਨ ਇੱਕੋ ਹੀ ਹੈ, ਇਹ ਵੀ ਇੱਕ ਲੋਭ ਹੈ, ਪੈਸੇ ਕਮਾਉਣ ਦਾ ਵੀ ਲੋਭ ਹੈ, ਸਾਨੂੰ ਜੀਭਾਂ ਦੀ ਚਕਸਾਲ ਹੈ ਉਹਦਾ ਵੀ ਲੋਭ ਹੈ। ਜੇਬਾ ਸਵਾਦੀ ਲੀਲਤ ਲੋ, ਤੈਸੇ ਕਨ ਕੰਮ ਨਹੀਂ ਵਾਧਿਓ ਮੋਹ, ਇਹ ਸਾਰੇ ਲਾਲਚ ਨੇ, ਹੋਰ ਕੀ ਨੇ। ਤੁਸੀਂ ਦੇਖੋ ਮੱਛੀ ਜਿਹੜੀ ਹੈ ਆਪਣੇ ਜੀਭ ਦੇ ਸਵਾਦ ਕਾਰਨ ਆਪਣੀ ਜਾਨ ਗਵਾ ਦਿੰਦੀ। ਮੱਛੀ ਜਿਸ ਵੇਲੇ ਉਸ ਮਾਸ ਦੇ ਟੁਕੜੇ ਨੂੰ ਜਾਂ ਕਿਸੇ ਰੋਟੀ ਦੇ ਟੁਕੜੇ ਨੂੰ ਮੂੰਹ ਮਾਰਦੀ ਹੈ, ਅਸਲ 'ਚ ਮੱਛੀ ਪਕੜਨ ਵਾਲੇ ਨੇ ਕੁੰਡੀ ਪਾਈ ਹੁੰਦੀ ਹੈ, ਉਹ ਵਿਚਾਰੀ ਉਹ ਕੁੰਡੀ ਉਹਦੇ ਮੂੰਹ 'ਚ ਫਸ ਜਾਂਦੀ ਹੈ, ਉਹ ਖਿੱਚ ਕੇ ਕੱਢ ਲੈਂਦਾ, ਟੁਕੜੇ ਟੁਕੜੇ ਹੁੰਦੀ ਹੈ, ਮਨਜ਼ੂਰ ਹੈ, ਪਰ ਦੂਜੀਆਂ ਮੱਛੀਆਂ ਹਟਦੀਆਂ। ਇਸੇ ਤਰ੍ਹਾਂ ਸਾਡੇ ਸਾਹਮਣੇ ਲੋਭ ਲਾਲਚ ਕਰਨ ਵਾਲਿਆਂ ਦੀਆਂ ਨਸ਼ਈਆਂ ਦਾ ਬੁਰਾ ਹਾਲ ਅਸੀਂ ਤੱਕਦੇ ਹਾਂ, ਪਰ ਕਿਆ ਅਸੀਂ ਠੀਕ ਹੋਇਆ? ਪਾਤਸ਼ਾਹ ਨੇ ਤਦੇ 'ਤੇ ਆਖਿਆ ਕਿ ਜਿਉਂ ਕੂਕਰ ਹਰਕਾਇਆ ਧਾਵੈ ਦਹਿ ਦਿਸ ਜਾਏ। ਇੱਥੇ ਵੀ ਪਾਤਸ਼ਾਹ ਜੀ ਨੇ ਇਹ ਕੁੱਤੇ ਨਾਲ ਹੀ ਤੁਲਨਾ ਦਿੱਤੀ ਕਿ ਜਿਸ ਤਰ੍ਹਾਂ ਹਲਕਿਆ ਕੁੱਤਾ ਹੁੰਦਾ ਉਹ ਸਾਰੇ ਪਾਸੇ ਦੌੜਦਾ। ਅੱਜ ਸਾਧ ਸਿੰਘ ਜੀ ਸਾਨੂੰ ਲੋਭ ਦਾ ਹਲਕ ਲੱਗ ਗਿਆ, ਚਾਹੇ ਪੈਸਾ ਕਮਾਉਣ ਦਾ ਹੋਵੇ, ਚਾਹੇ ਫੈਸ਼ਨ ਦਾ ਹੋਵੇ, ਚਾਹੇ ਖਾਣ ਪੀਣ ਦਾ ਹੋਵੇ, ਚਾਹੇ ਚੌਧਰ ਦਾ ਹੋਵੇ, ਕੁਰਸੀਆਂ ਦਾ ਹੋਵੇ, ਸਾਨੂੰ ਇਹ ਲੋਭ ਲੱਗ ਗਿਆ। ਔਰ ਅਸੀਂ ਸਾਰੇ ਪਾਸੇ ਨੱਠ ਭੱਜ ਕਰਦੇ ਹਾਂ ਵੀ ਇਹ ਵੀ ਕਰ ਲਈਏ, ਉਹ ਵੀ ਕਰ ਲਈਏ। ਜਿਉਂ ਕੂਕਰ ਹੜਕਾਇਆ ਧਾਵੈ ਦਹਿ ਦਿਸ ਜਾਏ, ਲੋਭੀ ਜੰਤ ਨ ਜਾਣੀ ਭੱਖ ਅਪੱਖ ਸਭ ਖਾਏ, ਕਾਮ ਕ੍ਰੋਧ ਮਦ ਵਿਆਪਿਆ ਫਿਰ ਜੋਨੀ ਪਾਏ। ਇਹ ਹਾਲਾਤ ਨੇ। ਪੰਚਮ ਪਾਤਸ਼ਾਹ ਜੀ ਵੀ ਕਹਿੰਦੇ ਨੇ, ਹੇ ਲੋਭਾ ਲੰਪਟ ਸੰਗ ਸਿਰ ਮੋਰ, ਅਣਕ ਲਹਿਰੀ ਕਲੋਲ ਤੇ ਧਾਵੰਤ ਜੀਆ ਬੁਹ ਪ੍ਰਕਾਰਨ ਅਣਕ ਭਾਂਤ ਬੁਹ ਡੋਲ। ਕਹਿੰਦੇ ਬੜੇ ਬੜੇ ਵੱਡੇ ਲੋਕ ਜਿਹੜੇ ਨੇ ਨਾ, ਇਹ ਲੋਭ ਉਹਨੂੰ ਉਹ ਤੈਨੂੰ ਲਪਟੇ ਪਏ ਨੇ ਜਾਂ ਤੂੰ ਉਹਨਾਂ ਨੂੰ ਲਪਟਿਆ ਪਏ। ਅਤੇ ਮੈਂ ਬੇਨਤੀ ਕਰ ਰਿਹਾ ਸੋਹਣੇ, ਜਿਵੇਂ ਮੱਛੀ ਦੀ ਗੱਲ ਹੈ, ਹੋਰ ਵੀ ਕਈ ਥਾਂ ਨੇ। ਅਗਲੀ ਤੁਕ 'ਚ ਮਹਾਰਾਜ ਨੇ ਲਿਖਿਆ, ਭੰਵਰ ਲੋਭੀ ਕੁਸਮ ਬਾਸ ਕਾਮਿਲ ਆਪ ਬੰਧਾਓ। ਭੌਰਾ ਜਿਹੜਾ ਉਹਨੂੰ ਵਾਸ਼ਨਾ ਦਾ ਲਾਲਚ ਹੈ, ਫੁੱਲ 'ਤੇ ਜਾ ਕੇ ਬਹਿੰਦਾ,
ਵਾਸ਼ਨਾ ਲੈ ਕੇ ਤੂੰ ਆ ਜਾ, ਕੁਝ ਖਾਣਾ ਤੇ ਉਥੋਂ ਖਾ ਕੇ ਆ ਜਾ, ਪਰ ਨਹੀਂ, ਉਹ ਐਸਾ ਉਹਦੇ ਅੰਦਰ ਵੜ ਜਾਂਦਾ ਔਰ ਉਹਦੇ ਚ ਕੀ ਹੈ, ਜਾ ਕੇ ਉਹਦਾ ਸਾਹ ਬੰਦ ਹੋ ਜਾਂਦਾ ਹੈ। ਭਵਰ ਕੋਸ ਲੋਭੀ ਕੁਸਮ ਵਾਸ ਕਾ ਮਿਲ ਆਪ ਬੰਦਾ, ਆਪਣੀ ਜਾਨ ਤੋਂ ਹੱਥ ਧੋ ਪੈਂਦਾ, ਜਾਨ ਤੋਂ ਹੱਥ ਧੋਣਾ ਮਨਜ਼ੂਰ ਹੈ, ਪਰੰਤੂ ਲਹਿਰ ਲੋਭ ਹੈ। ਖੈਰ ਮੈਂ ਅੱਗੇ ਚੱਲਾਂ ਜੀ, ਸੰਖੇਪ ਕਰਾਂ, ਪਰ ਇੱਥੇ ਲੋਭ ਦੀ ਗੱਲ ਕਰਨੀ ਬੜੀ ਜ਼ਰੂਰੀ ਹੈ। ਉਹਦਾ ਕਾਰਨ ਇਹ ਹੈ ਕਿ 21ਵੀਂ ਸਦੀ ਵਿੱਚ ਹੁਣ ਪਹੁੰਚਦਿਆਂ ਪਹੁੰਚਦੇ ਜਿੰਨੀ ਅਸੀਂ ਪਦਾਰਥਵਾਦ ਦੀ ਤਰੱਕੀ ਕੀਤੀ ਹੈ, ਮੈਂ ਸਮਝਦਾ ਵੀ ਇਹ ਕੁਝ ਐਸਾ ਸਿਲਸਿਲਾ ਬਣਾਇਆ ਰੱਬ ਨੇ ਕਿ ਜਿੰਨੀ ਪਦਾਰਥਵਾਦ ਦੀ ਤਰੱਕੀ ਹੋਏਗੀ ਉਨੇ ਮਨੁੱਖ ਦੇ ਮਨ ਵਿੱਚ ਲੋਭ ਲਾਲਚ ਪੈਦਾ ਹੋਏ। ਉਹਦਾ ਇੱਕ ਕਾਰਨ ਤਾਂ ਇਹੀ ਹੋ ਸਕਦਾ ਹੈ ਕਿ ਜਿਸ ਵੇਲੇ ਬਹੁਤੀਆਂ ਨਵੀਆਂ ਕਾਢਾਂ ਨਹੀਂ ਸਨ, ਲੋਕ ਆਪਣਾ ਹੱਥੀ ਕੰਮ ਕਰਦੇ ਸਨ ਅਤੇ ਲੰਗਰ ਪਕਾਉਂਦੇ ਸਨ, ਦਾਲ ਫੁਲਕਾ ਬਣਦਾ ਸੀ, ਛਕਦੇ ਸਨ, ਰੱਬ ਦਾ ਨਾਂ ਲੈਂਦੇ ਸਨ, ਆਨੰਦ ਕਰਦੇ ਸਨ। ਹੁਣ ਗੱਲ ਇਹ ਹੈਗੀ ਹੈ ਕਿ ਹੁਣ ਕਿਸੇ ਚੀਜ਼ ਦਾ ਕੋਈ ਜਿਹੜਾ ਨਾ ਅੰਤ ਨਹੀਂ। ਅੱਗੇ ਹੁੰਦਾ ਸੀ ਝੁੱਗੀ ਝੋਂਪੜੀ 'ਚ ਆਪਣੇ ਘਰ 'ਚ ਰਹਿਣਾ, ਜਿਹੋ ਜਿਹਾ ਮਿਲਿਆ ਠੀਕ ਹੈ। ਹੁਣ ਮੈਂ ਜਿਵੇਂ ਪਹਿਲੇ ਬੇਨਤੀ ਕੀਤੀ ਨਾ, ਅਸੀਂ ਅੰਦਰ ਨਹੀਂ ਦੇਖਦੇ, ਬਾਹਰ ਦੇਖਦੇ, ਅਸੀਂ ਦੇਖਦੇ ਹਾਂ ਦੂਜੇ ਦਾ ਘਰ ਜਿਹੜਾ ਉਹ 4 ਕਮਰਿਆਂ ਵਾਲਾ, ਮੇਰਾ 6 ਵਾਲਾ ਹੋਣਾ ਚਾਹੀਦਾ, ਜੇ ਕਿਸੇ ਨੇ 8 ਦਾ ਪਾ ਲਿਆ ਮੇਰਾ 9 ਲਾਉਣਾ ਚਾਹੀਦਾ, ਜੇ ਕਿਸੇ ਨੇ ਕਾਰ 5 ਲੱਖ ਦੀ ਲਈ ਮੈਂ 7 ਲੱਖ ਦੀ ਲੈਣੀ। ਭਾਵ ਇਹ ਅਸੀਂ ਦੂਜਿਆਂ ਵੱਲ ਤੱਕਦੇ ਹਾਂ, ਅੰਦਰ ਨਹੀਂ ਤੱਕਦੇ। ਅੰਦਰ ਵੱਲ ਜਿੰਨਾ ਚਿਰ ਨਹੀਂ ਜਾਵਾਂਗੇ ਨਾ, ਉਨਾ ਚਿਰ ਸਹਿਜ ਪ੍ਰਾਪਤ ਨਹੀਂ ਹੋਏਗਾ। ਮੈਂ ਕੇਵਲ ਇਸ਼ਾਰੇ 'ਚ ਕਰ ਰਿਹਾ, ਬਾਹਰ ਵੱਲ ਦੌੜਦੀ, ਹਰ ਗੱਲ ਹੀ ਬਾਹਰ ਵੱਲ ਦੌੜਦੀ। ਫਲਾਣਾ ਕੀ ਖਾਂਦਾ ਮੈਂ ਵੀ ਖਾ ਲਵਾਂ, ਫਲਾਣਾ ਕੀ ਪੀਂਦਾ ਮੈਂ ਵੀ ਪੀ ਲਵਾਂ, ਫਲਾਣੀ ਨੇ ਕਿਹੜਾ ਫੈਸ਼ਨ ਕੀਤਾ ਮੈਂ ਕਿਉਂ ਨਹੀਂ ਕੀਤਾ, ਮੈਂ ਵੀ ਕਰ ਲਵਾਂ। ਉਹਦਾ ਕਾਰਨ ਇਹ ਹੈ ਕਿ ਇਸ ਵੇਲੇ ਇੰਝ ਲੱਗਦਾ ਮੈਨੂੰ ਵੀ 21ਵੀਂ ਸਦੀ 'ਚ ਪਹੁੰਚ ਕੇ ਅਸੀਂ ਇੰਨੀ ਜ਼ਿਆਦਾ ਤਰੱਕੀ ਕਰ ਲਈ। ਤੁਸੀਂ ਦੇਖੋ ਬੜੇ ਬੜੇ ਵੱਡੇ ਡੈਮ, ਬੜੀ ਬੜੀ ਵੱਡੀਆਂ ਹਾਈਵੇਜ਼ ਬਣ ਗਈਆਂ ਨੇ, ਬੜੀਆਂ ਸਪੀਡ ਤੋਂ ਸਪੀਡ ਵੱਧ ਕੇ ਗੱਡੀਆਂ ਬਣ ਗਈਆਂ ਨੇ, ਹੁਣ ਤਾਂ ਕਾਰਾਂ ਉੱਡਣ ਵਾਲੀਆਂ ਆ ਚੱਲੀਆਂ। ਭਾਵ ਕਿਸੇ ਚੀਜ਼ ਦਾ ਅੰਤ ਨਹੀਂ, ਪਰ ਇਹਨੇ ਮਨੁੱਖ ਦੀ ਜਿਹੜਾ ਪੀਸ ਆਫ ਮਾਇੰਡ ਹੈ, ਜਿਹੜੇ ਸਾਡੇ ਮਨ ਦੀ ਸ਼ਾਂਤੀ, ਉਹਨੂੰ ਚੁਰਾ ਲਿਆ। ਕਿਉਂਕਿ ਮੈਂ ਚਾਹੁੰਦਾ ਕਿ ਪਹਿਲੇ ਮੇਰੇ ਕੋਲ ਕਾਰ ਜਿਹੜੀ ਦੂਜੀ ਸੀਗੀ, ਹੁਣ ਮੈਨੂੰ ਇਲੈਕਟ੍ਰਿਕ ਕਾਰ ਚਾਹੀਦੀ ਹੈ, ਕੱਲ੍ਹ ਉੱਡਣ ਵਾਲੀ ਵੀ ਚਾਹੀਦੀ ਹੋਏਗੀ। ਮੇਰਾ ਧਿਆਨ ਤਾਂ ਉੱਧਰ ਲੱਗਿਆ, ਬਾਹਰ ਲੱਗਿਆ, ਅੰਦਰ ਤਾਂ ਹੈ ਹੀ ਨਹੀਂ ਕਿ ਮੈਂ ਕਿਸ ਕਰਕੇ ਇਹ ਜਨਮ ਲਿਆ, ਮੈਂ ਕਰਨਾ ਕੀ ਹੈ, ਅੰਦਰ ਬੈਠੇ ਪਰਮਾਤਮਾ ਨਾਲ ਗੱਲਬਾਤ ਵੀ ਕਰਨੀ ਹੈ, ਉੱਧਰ ਤਾਂ ਧਿਆਨ ਸਮਝ ਕੋਈ ਨਹੀਂ ਵਿਚਾਰਾ ਕਰੇ। ਤੋ 21ਵੀਂ ਸਦੀ ਤੱਕ ਪਹੁੰਚਿਆ ਮੈਂ ਸਮਝਦਾ ਕਿ ਇਸ ਲਾਲਚ ਦੀ, ਲੋਭ ਦੀ ਇੱਕ ਹਨੇਰੀ ਆ ਗਈ, ਸੁਨਾਮੀ ਆ ਗਈ। ਔਰ ਗੁਰਬਾਣੀ 'ਚ ਲਿਖਿਆ ਲੋਭ ਲਹਿਰ ਅਤ ਨਿੱਜਰ ਬੱਜ ਕਾਇਆ ਡੁੱਬੇ ਕੇਸ, ਇੱਕ ਐਡੀ ਸੁਨਾਮੀ ਆ ਗਈ ਲੋਭ ਦੀ, ਐਡੀਆਂ ਵੱਡੀਆਂ ਲਹਿਰਾਂ ਆ ਗਈਆਂ ਕਿ ਉਹਦੇ ਵਿੱਚ ਸਾਡਾ ਜੀਵਨ ਹੀ ਡੁੱਬ ਗਿਆ। ਲੋਭ ਲਹਿਰ ਅਤ ਨਿੱਜਰ ਬੱਜ ਕਾਇਆ ਡੁੱਬੇ ਕੇਸ। ਤੋ ਲੋਭ ਤੋਂ ਬਚ ਕੇ ਰਹਿਣਾ ਚਾਹੀਦਾ। ਗੁਰਬਾਣੀ 'ਚ ਸਾਨੂੰ ਖਬਰਦਾਰ ਵੀ ਕੀਤਾ, ਬੰਦਿਆ ਤੂੰ ਜੋ ਕੁਝ ਮਰਜ਼ੀ ਕਰ ਪਰ ਲਾਲਚ ਨਾ ਕਰ, ਕਿਉਂ ਜੇਕਰ ਲਾਲਚ ਕਰੇਗਾ ਨਾ ਤੇ ਤੇਰੇ ਤੇ ਰੱਬ ਨੇ ਕੀ ਇਤਬਾਰ ਕਰਨਾ। ਦੇਖੋ ਲਾਲਚੀ ਮਨੁੱਖ ਦੇ ਲਾਲਚ ਸਾਹਮਣੇ ਆ ਜਾਂਦਾ, ਅਸੀਂ ਉਹ ਇਤਬਾਰ ਨਹੀਂ ਕਰਦੇ ਵੀ ਇਹ ਤਾਂ ਬੰਦਾ ਬੜਾ ਲਾਲਚੀ ਹੈ ਜੀ। ਔਰ ਬਾਣੀ 'ਚ ਲਿਖਿਆ ਲੋਭੀ ਕਾਵੇ ਸਾਹ ਨਾ ਕੀਜਾ, ਜੇਕਾ ਪਾਰ ਵਸਾਏ। ਅਗਲੀ ਜਿਹੜੀ ਤੁੱਕ ਹੈ ਉਹ ਬੜੀ ਨੋਟ ਕਰਨ ਵਾਲੀ ਕਿ ਅੰਤ ਕਾਲ ਜਿੱਥੇ ਤੁਹੈ ਜਿੱਥੇ ਹੱਥ ਨਾ ਪਾਏ। ਲੋਭੀ ਬੰਦੇ ਦਾ ਕੋਈ ਪਤਾ ਨਹੀਂ ਕੀ ਕਰੇ, ਉਹ ਲੋਭ ਲਾਲਚ ਵਿੱਚ ਆ ਕੇ ਦੂਜੇ ਦੀ ਜਾਨ ਵੀ ਲੈ ਲੈਂਦਾ, ਦੂਜੇ ਨੂੰ ਲੁੱਟ ਵੀ ਲੈਂਦਾ, ਜਿੰਨਾ ਮਰਜ਼ੀ ਕਿਸੇ ਦਾ ਨੁਕਸਾਨ ਹੋ ਜਾਏ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦਾ, ਕਿਉਂ ਉਹਦੇ ਉੱਤੇ ਲੋਭ ਦਾ ਜਿਹੜਾ ਉਹ ਸਰੂਰ ਚੜ੍ਹਿਆ। ਸੋ ਇਸ ਕਰਕੇ ਲੋਭੀ ਬਿਰਤੀ ਬਾਰੇ ਕਬੀਰ ਸਾਹਿਬ ਨੇ ਕਿਹਾ ਕਿ ਚਾਕੀ ਚਾਟੈ ਚੂਟ ਚੂਨ ਖਾਏ, ਚਾਕੀ ਕਾ ਚੀਥੜਾ ਕਹਿਣਾ ਜਾਏ। ਸੋ ਇਹ ਲੋਭ ਹੈ ਜਿਹੜਾ ਸਾਡੇ ਕੋਲ ਉਹ ਕੰਮ ਕਰਾਉਂਦਾ ਜਿਹੜੇ ਅਸੀਂ ਸੋਚ ਹੀ ਨਹੀਂ ਸਕਦੇ, ਅਤੇ ਜੇ ਧਿਆਨ ਨਾਲ ਸੋਚੀਏ ਤਾਂ ਸਾਡੀ ਰੂਹ ਕੰਬੇਗੀ, ਪਰ ਫਿਰ ਵੀ ਹੋਏਗਾ ਕਿ ਇਸ ਪਲ 'ਤੇ ਰੂਹ ਕੰਬੀ ਹੈ ਪਰ ਅਗਲੇ ਪਲ ਫਿਰ ਮੈਂ ਲੋਭ ਵੱਲ ਚੱਲ ਜਾਣ। ਇਹਦਾ ਮਤਲਬ ਲੋਭ ਜਿਹੜਾ ਉਹ ਇੰਨਾ ਅਟਰੈਕਟਿਵ ਹੈ ਕਿ ਇਹਨੇ ਸਾਰਿਆਂ ਨੂੰ ਆਪਣੇ ਮਗਰ ਲਾਇਆ। ਚਲੋ ਸਮਾਂ ਹੋ ਰਿਹਾ ਸਤਸੰਗ, ਅਗਲੀ ਤੁੱਕ ਪੜ੍ਹਦੇ ਹਾਂ। ਛੀਕੇ ਪਰ ਤੇਰੀ ਬਹੁਤ ਡੀਠ, ਮਤ ਲੱਕੜੀ ਸੋਲਟਾ ਤੇਰੀ ਪਰੈ ਪੀਠ। ਹੁਣ ਕੁੱਤੇ ਦੀ ਗੱਲ ਆਈ ਵੀ ਕੁੱਤੇ ਨੇ ਕੀ ਕੀਤਾ, ਪਹਿਲੇ ਤਾਂ ਜਿਹੜਾ ਚੱਕੀ ਸੀ ਉਹਨੂੰ ਚੱਟਿਆ, ਉਹਦਾ ਪਰੋਲਾ ਜਿਹੜਾ ਉੱਤੇ ਕੱਪੜਾ ਪਿਆ ਸੀ ਉਹ ਵੀ ਪਾੜ ਕੇ ਲੈ ਗਿਆ। ਉਸ ਤੋਂ ਬਾਅਦ ਉਹਨੂੰ ਦੇਖਿਆ ਵੀ ਪੁਰਾਣਿਆਂ ਸਮਿਆਂ 'ਚ ਕੀ ਹੁੰਦਾ ਸੀਗਾ ਕਿ ਘਰਾਂ ਵਿੱਚ ਪ੍ਰਸ਼ਾਦੇ ਬਣਾ ਕੇ ਛਕ ਲੈਣੇ, ਬਾਕੀ ਜਾਂ ਜਿਹਨਾਂ ਜੇ ਛਕਣੇ ਨੇ ਉਹਨਾਂ ਲਈ, ਬਾਕੀ ਜਿਹੜੇ ਪ੍ਰਸ਼ਾਦੇ ਨੇ ਉਹ ਛਿੱਕੂ 'ਚ ਪਾ ਕੇ ਉੱਤੇ ਟੰਗ ਦਿੱਤੇ ਜਾਂਦੇ ਸਨ। ਛਿੱਕੂ ਦਾ ਮਤਲਬ ਇੱਕ ਟੋਕਰੀ ਜਿਹੀ ਹੁੰਦੀ ਹੈ,
ਜੇ ਸਾਡੀ ਏਜ ਵਾਲੇ ਤਾਂ ਸਮਝਦੇ ਨੇ, ਹੁਣ ਅੱਜ ਕੱਲ੍ਹ ਦੇ ਨਿਆਣਿਆਂ ਨੂੰ ਸ਼ਾਇਦ ਨਾ ਹੋਵੇ, ਕਿਉਂਕਿ ਇਹ ਪੁਰਾਣੇ ਸਮੇਂ 'ਚ ਹੁੰਦਾ ਸੀ ਘਰਾਂ ਦੇ ਵਿੱਚ ਉਹ ਰੱਸਾ ਬੱਧਾ ਹੁੰਦਾ ਸੀ ਅਤੇ ਛਿੱਕੂ ਨੂੰ ਉਹਦੇ ਨਾਲ ਟੰਗ ਦੇਣਾ ਅਤੇ ਛਿੱਕੂ ਦੇ ਵਿੱਚ ਉਹ ਸਰਕੰਡੇ ਦਾ ਬਣਿਆ ਹੁੰਦਾ ਸੀ ਛਿੱਕੂ, ਜਿਹਦੇ 'ਚ ਮਤਲਬ ਵੀ ਰੋਟੀਆਂ ਬਿਲਕੁਲ ਨਰਮ ਅਤੇ ਗਰਮ ਰਹਿੰਦੀਆਂ ਸਨ, ਉਹਦੇ ਵਿੱਚ ਪਾ ਕੇ ਉੱਤੇ ਟੰਗ ਦੇਣੀਆਂ। ਹੁਣ ਕੁੱਤੇ ਨੂੰ ਪਤਾ ਹੈ, ਉਹਨੂੰ ਖੁਸ਼ਬੂ ਆ ਰਹੀ ਹੈ ਕਿ ਇਹਦੇ ਵਿੱਚ ਰੋਟੀਆਂ, ਹੁਣ ਕੀ ਕਰਦਾ ਛਿੱਕੇ ਪਰ ਤੇਰੀ ਬਹੁਤ ਨੀਚ, ਉਹ ਕੀ ਕਰਦਾ ਛਾਲ ਮਾਰ ਕੇ ਛਿੱਕੇ ਨੂੰ ਉਹ ਜਿਹੜਾ ਟੰਗੀ ਟੋਕਰੀ ਜਿਹੜੀ ਹੈ ਉਹਨੂੰ ਵੀ ਤੋੜਨਾ ਚਾਹੁੰਦਾ, ਥੱਲੇ ਡਿੱਗਣਾ ਚਾਹੁੰਦਾ, ਛਿੱਕੇ ਪਰ ਤੇਰੀ ਬਹੁਤ ਨੀਚ। ਦੂਜੇ ਪਾਸੇ ਕੀ ਹੈ ਵੀ ਘਰ ਦਾ ਕੋਈ ਜੀਅ ਦੇਖ ਲੈਂਦਾ ਵੀ ਹੈ ਇਹ ਤਾਂ ਛਿੱਕੇ ਨੂੰ ਡਿੱਗਣ ਲੱਗਾ, ਸੋਟਾ ਲਿਆ ਕੇ ਉਹਦੀ ਪਿੱਠ 'ਚ ਮਾਰ ਉਹਨੂੰ ਦੌੜਾਉਂਦਾ। ਤਾਂ ਕਬੀਰ ਸਾਹਿਬ ਨੇ ਕਿਹਾ ਕਿ ਛਿੱਕੇ ਪਰ ਤੇਰੀ ਬਹੁਤ ਢੀਠ, ਮਤ ਲੱਕੜੀ ਸੋਟਾ ਤੇਰੀ ਪਰੈ ਪੀਠ। ਤੋ ਸਤ ਸੰਗਤ ਜੀ ਇਹ ਕੀ ਹੈ ਕਿ ਉਹ ਕਹਿੰਦਾ ਕਿ ਮੈਂ ਤੇ ਖਾ ਲਿਆ ਰੱਜ ਤੇ ਗਿਆ, ਪਰ ਇਹ ਜਿਹੜਾ ਦੂਜਿਆਂ ਨੇ ਖਾਣਾ ਉਹਦੀ ਨਜ਼ਰ ਉਹਦੇ ਤੇ ਵੀ। ਜਿੱਥੇ ਲੋਭ ਦੀ ਗੱਲ ਆਈ ਹੈ ਸਤ ਸੰਗਤ ਜੀ, ਜਿੱਥੇ ਆਪਾਂ ਸੰਤੋਖ ਦੀ ਗੱਲ ਕੀਤੀ ਹੈ ਉਸ ਤੋਂ ਬਾਅਦ ਲੋਭ ਦੀ ਗੱਲ ਆ ਗਈ, ਇਹ ਵੀ ਬੜੀ ਜ਼ਰੂਰੀ ਹੈ। ਮੈਂ ਹੁਣੇ ਵਾਰ ਵਾਰ ਬੇਨਤੀ ਕਰ ਰਿਹਾ ਕਿ ਅਸੀਂ ਬਾਹਰ ਦੂਜਿਆਂ ਵੱਲ ਦੇਖਦੇ ਹਾਂ, ਇਹ ਸਾਡੀ ਇੱਕ ਮਾੜੀ ਐਸੀ ਫਿਤਰਤ ਹੈ। ਉਹਨੂੰ ਕਬੀਰ ਸਾਹਿਬ ਨੇ ਕਿਹਾ ਇਹ ਤਾਂ ਕੁੱਤੇ ਦੀ ਫਿਤਰਤ ਹੈ ਕਿ ਛਿੱਕੇ ਪਰ ਤੇਰੀ ਬਹੁਤ ਢੀਠ, ਮਤ ਲੱਕੜੀ ਸੋਟਾ ਤੇਰੀ ਪਰੈ ਪੀਠ। ਛਿੱਕੇ ਦਾ ਮਤਲਬ ਇੱਕ ਦੂਜਿਆਂ ਵੱਲ ਦੇਖਣਾ। ਬਾਣੀ 'ਚ ਆਇਆ ਪਰ ਤਨ ਪਰਤੀ ਨਿੰਦਾ ਪਰ ਬਾਦ ਨਾ ਛੂਟੈ, ਆਵਾਗੋਨ ਹੋਤ ਹੈ ਫੁਨ ਫੁਨ, ਇਹ ਪ੍ਰਸੰਗ ਨਾ ਤੁਟੈ। ਤੋ ਦੂਜੇ ਵੱਲ ਦੇਖਣਾ। ਦੇਖੋ ਗੁਰੂ ਨਾਨਕ ਸਾਹਿਬ ਜੀ ਨੇ ਇਸ ਲਈ ਸਾਨੂੰ ਇਹ ਸਿੱਖਿਆ ਦਿੱਤੀ ਸੀ ਕਿ ਹੱਕ ਪਰਾਇਆ ਨਾਨਕਾ ਉਹ ਸੂਰ ਸੁਗਾਏ, ਗੁਰਪੀਰ ਹਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਇਸ ਕਰਕੇ ਕਿ ਗੁਰੂ ਸਾਹਿਬ ਨੇ ਸਾਨੂੰ ਕਿਹਾ ਕਿ ਭਾਇਆ ਆਪਣੀ ਪ੍ਰਲਭਤ ਤੇ ਰਹਿ, ਜਿਵੇਂ ਪਹਿਲੇ ਪੜ੍ਹੇ ਨੇ, ਆਪਣੀ ਪ੍ਰਲਭਤ ਤੇ ਇਤਬਾਰ ਰੱਖ, ਦੂਜਿਆਂ ਵੱਲ ਨਾ ਦੇਖ। ਪਰੰਤੂ ਮਨੁੱਖ ਦੀ ਭੈੜੀ ਫਿਤਰਤ ਹੈ ਕਿ ਇਹ ਦੂਜੇ ਦੇ ਧਨ ਨੂੰ ਬੜੀਆਂ ਲਲਚਾਈਆਂ ਨਜ਼ਰਾਂ ਨਾਲ ਦੇਖਦਾ। ਗੁਰੂ ਅਰਜਨ ਸਾਹਿਬ ਜੀ ਦਾ ਇਹ ਜਿਹੜੀ ਪੌੜੀ ਤੁਹਾਡੇ ਸਾਹਮਣੇ ਡਿਸਪਲੇ ਹੋ ਰਹੀ ਹੈ ਸਾਧ ਸੰਗਤ ਜੀ, ਇਹਦੇ 'ਚ ਗੁਰੂ ਸਾਹਿਬ ਜੀ ਨੇ ਕਿੰਨੀਆਂ ਹੀ ਗੱਲਾਂ ਜਿਹੜੀਆਂ ਨੇ ਇਹਨਾਂ ਦੋ ਤੁੱਕਾਂ 'ਚ ਦੱਸ ਦਿੱਤੀਆਂ ਨੇ। ਪਾਤਸ਼ਾਹ ਕਹਿੰਦੇ ਲੈ ਫਾਹੇ ਰਾਤੀ ਤੁਰੈ ਪ੍ਰਭ ਜਾਣੈ ਪ੍ਰਾਣੀ, ਮਾੜੇ ਕੰਮ ਕਰਨ ਲਈ ਮਨੁੱਖ ਰਾਤ ਨੂੰ ਨਿਕਲਦਾ। ਰਾਤ ਕਿਉਂ ਚੁਣਦਾ? ਕਿਉਂਕਿ ਰਾਤ ਦਾ ਹਨੇਰਾ ਹੁੰਦਾ ਅਤੇ ਉਹ ਚਾਹੁੰਦਾ, ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਹਨੇਰੇ ਦੇ ਵਿੱਚ। ਹੁਣ ਇੱਥੇ ਹਨੇਰੇ ਦਾ ਮਤਲਬ ਕੋਈ ਬਿਲਕੁਲ ਟੋਟਲ ਡਾਰਕ ਦਾ ਮਤਲਬ ਨਹੀਂ ਹੈ, ਹਨੇਰੇ ਦਾ ਮਤਲਬ ਇਹ ਹੈ ਕਿ ਕਿਸੇ ਚੀਜ਼ 'ਤੇ ਪਰਦਾ ਪਾਉਣਾ, ਲੁੱਕ ਕੇ ਦੇਖਣਾ, ਅਗਿਆਨਤਾ ਦੀ ਵੀ ਗੱਲ ਆ ਸਕਦੀ ਹੈ। ਤੋ ਪਾਤਸ਼ਾਹ ਕਹਿੰਦਾ ਲੈ ਫਾਹੇ ਰਾਤੀ ਤੁਰੈ ਪ੍ਰਭ ਜਾਣੈ ਪ੍ਰਾਣੀ, ਉਹ ਇਹ ਨਹੀਂ ਸੋਚਦਾ ਕਿ ਮੈਂ ਲੋਕਾਂ ਕੋਲੋਂ ਛੁਪਾ ਕੇ ਤੇ ਕੰਮ ਕਰਨ ਲੱਗਾ ਵੀ ਜੇ ਕਿਤੇ ਸੰਨ ਲਾਉਣ ਜਾ ਰਿਹਾ ਜਾਂ ਕੋਈ ਹੋਰ ਮਾੜਾ ਕੰਮ ਕਰਨ ਜਾ ਰਿਹਾ, ਮੈਂ ਅੱਗੇ ਪਿੱਛੇ ਦੇਖਦੇ। ਬਾਣੀ 'ਚ ਆਇਆ ਨਾ ਅੱਗੋਂ ਦੇਖੇ ਪਿੱਛੋਂ ਦੇਖੇ, ਤੁਸੀਂ ਤੇ ਕਾਂ ਛੁਪਾਓ। ਪਰੰਤੂ ਉਸ ਵੇਲੇ ਭੁੱਲ ਜਾਂਦਾ ਹੈ ਕਿ ਰੱਬ ਤਾਂ ਦੇਖਦਾ ਹੀ ਪਿਆ ਨਾ, ਵਾਹਿਗੁਰੂ ਜੀ ਤਾਂ ਸਾਡੇ ਹਰ ਕਰਮ ਨੂੰ ਦੇਖਦੇ ਨੇ, ਚਾਹੇ ਉਹ ਚੰਗਾ ਹੈ ਚਾਹੇ ਮੰਦਾ ਹੈ। ਹਰੇਕ ਕਰਮ ਦੀ ਰਿਕਾਰਡਿੰਗ ਵੀ ਹੁੰਦੀ ਹੈ, ਚਾਹੇ ਚੰਗਾ ਹੈ ਚਾਹੇ ਮੰਦਾ ਹੈ, ਔਰ ਉਹ ਰਿਕਾਰਡਿੰਗ ਜਿਹੜੀ ਹੈ ਸਾਡੇ ਸਾਹਮਣੇ ਪੇਸ਼ ਵੀ ਹੋਣੀ ਹੈ, ਕਰਮੀ ਆਪੋ ਆਪਣੀ, ਉਹਦੇ 'ਤੇ ਰਿਜ਼ਲਟ ਵੀ ਨਿਕਲਣਾ ਕਿ ਨੇੜੇ ਕਿ ਦੂਰ। ਪਰ ਫਿਰ ਮਨੁੱਖ ਭੁੱਲ ਜਾਂਦਾ। ਦੇਖੋ ਅਗਿਆਨੀ ਭੁੱਲੇ ਤਾਂ ਕਹਿ ਸਕਦੇ, ਪਰੰਤੂ ਜਿਹਨੂੰ ਗਿਆਨ ਹੈ, ਜਿਹਨੇ ਬਾਣੀ ਪੜ੍ਹੀ ਹੈ, ਜਿਹਨੇ ਬਾਣੀ ਸੁਣੀ ਹੈ, ਜਿਹਨੇ ਬਾਣੀ ਸਮਝੀ ਹੈ, ਜੇ ਉਹ ਵੀ ਕਰੇ ਵੀ ਤੱਕੈ ਨਾਰ ਪਰਾਈਆਂ ਲੋਕਾਂ ਦੇ ਠਾਣੀ, ਤੇ ਕਿੰਨੀ ਲਾਹਨਤ ਹੈ। ਗੁਰਜੀਤ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਰਦਾ ਕੀ ਹੈ, ਤੱਕੈ ਨਾਰ ਪਰਾਈਆਂ ਲੋਕ ਅੰਦਰ ਠਾਣੀ, ਲੈ ਫਾਹੇ ਰਾਤੀ ਤੁਰੇ। ਇੱਕ ਤੇ ਡਾਕੇ ਮਾਰਨ ਜਾਂਦਾ, ਚੋਰੀਆਂ ਕਰਨ ਜਾਂਦਾ, ਦੂਜੇ ਦਾ ਧਨ ਜਿਹੜਾ ਉਹ ਤੇ ਇਹਦੀ ਨਜ਼ਰ, ਫਿਰ ਦੂਜੇ ਦੇ ਤਨ ਤੇ ਨਜ਼ਰ, ਤੱਕੈ ਨਾਰ ਪਰਾਈਆਂ ਮਾੜੀ ਵਾਸ਼ਨਾ ਨਾਲ ਤੱਕਦਾ, ਲੁੱਕ ਅੰਦਰ ਠਾਣੀ, ਲੁੱਕ ਲੁੱਕ ਕੇ। ਇਹ ਠੀਕ ਹੈ ਦੁਨੀਆਂ ਕੋਲ ਤੂੰ ਲੁਕਾ ਲਏਗਾ, ਜਿਹਨੂੰ ਤੱਕ ਰਿਹਾ ਹੋ ਸਕਦਾ ਉਹ ਤੋਂ ਵੀ ਲੁਕਾ ਲਵੇ, ਪਰੰਤੂ ਮੇਰੇ ਵਾਹਿਗੁਰੂ ਜੀ ਤਾਂ ਸਭ ਕੁਝ ਦੇਖ ਰਹੇ ਨੇ। ਤੇ ਇੱਥੇ ਹੀ ਗੱਲ ਬਸ ਰਹੀ। ਪਾਤਸ਼ਾਹ ਕਹਿੰਦੇ ਸੰਨੀ ਦੇਨ ਵਿਖਮ ਥਾਏ ਮਿੱਠਾ ਮਦ ਬਾਣੀ, ਬੜੇ ਬੜੇ ਮਤਲਬ ਵੀ ਔਖੇ, ਆਪਣੀ ਜਾਨ ਨੂੰ ਔਖਿਆਈ 'ਚ ਪਾ ਕੇ ਸੰਨ ਮਾਰਨੀ ਹੁੰਦੀ ਚੋਰੀ ਕਰਨ, ਆਪਣੇ ਆਪ ਨੂੰ ਔਖਿਆਈ 'ਚ ਪਾ ਕੇ ਇਹ ਚੋਰੀ ਕਰਦਾ, ਕਿਸੇ ਦਾ ਮਾਲ ਚੁਰਾਉਂਦਾ। ਤੇ ਮਿੱਠਾ ਮਦ ਮਾਣੀ, ਮਦ ਹੁੰਦੀ ਸ਼ਰਾਬ, ਤੇ ਸ਼ਰਾਬ ਨੂੰ ਇੱਕ ਮਿੱਠੀ ਚੀਜ਼ ਸਮਝ ਕੇ ਮਾਣਦਾ, ਸ਼ਰਾਬ ਨੂੰ ਮਿੱਠੀ ਚੀਜ਼ ਸਮਝ ਕੇ ਮਾਣਦਾ। ਤੇ ਪਾਤਸ਼ਾਹ ਕਹਿੰਦੇ ਨੇ ਯਾਦ ਰੱਖ ਭਲਿਆ, ਕਰਮੀ ਆਪੋ ਆਪਣੀ ਆਪੇ ਪਛਤਾਣੀ, ਤੈਨੂੰ ਇਹ ਸਾਰਿਆਂ ਦਾ ਹਿਸਾਬ ਦੇਣਾ ਪੈਣਾ ਤੇ ਤੈਨੂੰ ਪਛਤਾਉਣਾ ਵੀ ਪੈਣਾ, ਤੇ ਫਿਰ ਤੂੰ ਦੇਖੇਂਗਾ ਕਿ ਅਜਰਾ ਇਲ ਫਰੇਸ਼ਤਾ ਤਿਲ ਪੀੜੇ ਘਾਣ।
जिस तरह तिलां नूं कहानी च पीड़िया जांदा है इस तरह तैनू पीड़िया जाएगा। तेरे कुकर्मां तेरे माड़ियां जिहड़ियां तेरियां चाहे वह मन करके चाहे वचन करके चाहे कर्म कर उन्हां सारियां दा हिसाब किताब तेरे सामने आ जाए। तो इस करके कबीर साहब जी ने इत्थे किया कि चीके पर तेरी बहुत ढीठ, इहदा मतलब यह है कि जिस तरह कुत्ता छिक्के ते देखदा है क्योंकि जिहड़ी छिक्के दे विच रोटी पई है उहदी नहीं है किसे दी है, इस तरह मनुख की कुत्ती जिहड़ी कुकर बेटी है उस करके लोगों के तन ते परायां तन ते तकदा है। ये सतसंग जी देखो गल है बई जिस तरह जिस गुरदे नाल कबीर साहब जी ने यह शब्द उचारण किया है कि मनुख नू कुत्ते नाल तुलना दी है आम बंदा नहीं कर सकता, आम लिखारी नहीं कर सकता, तन है। अगली अखीरली तो कह कबीर भोग भले कीन मत कोई मारे ईंट तिन। कबीर साहब कहते भलिया ये तैनू जिहड़ी जिंदगी मिली है ना ये बड़े थोड़े समय लिए मिली है, लिमिटेड समय लिए मिली है और एक एक श्वास का हिसाब भी होना है। इस करके कबीर साहब कहते हैं अखीरली तो कुछ भलिया कह कबीर भोग भले कीन चंगे काम कर लै मत को मारे ईंट तिन। इटा ढिमा कहनू पैदा जी जिहड़ा चोर होवे जिहड़ा डाकू होवे जिहड़ा बद चलन हो। इस करके साडा जीवन चोर डाकू ते बद चलना वाला नहीं होना चाहिए। कबीर साहब कहिंदे कह कबीर भोग भले कीन मत को मारे ईंट तेम। देखो सतसंग जी असी सारी उम्र जिहड़ी है ये चस्कियां विच ते स्वादां च पे रहने, मैं पहले बेनती कर रहा चाहे वह लालच खाण दा होवे पहनण दा होवे हंडाण दा होवे कुर्सी दा होवे चादर दा होवे कोई भी होवे असी उन्हां च स्वाद लैने सानू बड़ा स्वाद आंदा है। तो एक एक गल देख लीए कि असल च गल तो यह है कि सब वस्तु मिठियां रब न पुजन तो जिन्हां नूं वाहिगुरु के नाम का स्वाद है उन्होंने तो पता है कि वह स्वाद किन्ना क वधिया किन्ना क वधिया ठीक है। और बस सब कौड़ियां सचो नाम मिठा पर नाम जपया हो तो पता लगे ना स नाम मिठा नाम तो जपते नहीं सन तो यह पता है भी यह खाना की है तो यह पहनना की है यह देखना की तो करना की है। उहदे विच ही असी उस भंबल भूसे च सारी उम्र जिहड़ी है वह गुजारते हैं। इत्थे सानू वार्निंग दिती है कि जेकर सारी उम्र तू स्वादां च पिया रहेगा, देखो सतसंग तो आपां तरह तरह के खाने खाने ते हा बड़ा स्वाद आया सवेरे स्वाद आया शामी फिर स्वाद चाहिए शामी स्वाद आया सवेरे फिर स्वाद चाहिए सारी उम्र स्वादां च लंघ गई नाम का स्वाद तो लिया ही नहीं। तो जेकर नाम का स्वाद जिहड़े लै लैंदे ने मैं जिहड़ी बेनती कर रहा सां तो कह महाराज की बाणी थी कि सभे वस्तु कौड़ियां उन्होंने लगता है बाकी चीज़ों से कुछ भी नहीं कुछ भी नहीं। देखो कोई फिक्की चीज़ खाण का आदि हो ना या मजबूरन कितने बेचारे खानी पै जाए अजकल तो चलता ही है कम तो जे कि उन्होंने मिठी चीज़ मिल जाए खाण में वह कहता हा आनंद आ गया। इस तरह असी दुनियावी चीज़ों बहुत वधिया समझ के माणते आए हैं। सतगुरु जी कृपा करो कितने नाम का स्वाद आ जाए तो साढ़े मूहों निकले सभे वस्तु कौड़ियाँ हूँ तक जो कुछ खाधा तो कौड़ा ही सचो नाओ मिठा साद आया तिन हरजना चक साधी डिठा। पर जे ना हटे इन्हों स्वादा च इन जिंदगी नंघा ली बाकी भी नंघा ली तो फिर की होएगा वो साधो दुख प्राप्त होवै भोगो रोग सो अंत विगोवै। ए भलिया जिन्हें स्वाद जीव की चटसाल या भोग जेडे तू कर रहे हैं ना भोग भोग रहे हैं अंत विगोवे अंत नू तेरी खुआरी होनी है हरखों सोग न मिट्टी कबहू विण भाणे परमाए। यह जिहड़ा शरीर है जिहड़ा साडे जीवन है क्षमा करना कि मैं बेनती कर रहा बड़ा लिमिटेड है और बिड़ गिणे मिथे सानू श्वास मिले ने ते उहनां च असीं करदे की पिया। बाबा फरीद जी सानू कहिंदे फरीद दा चार गवाया हंडकै चार गवाया सम लेखा रब मंगेसिया तू आहो केरे कम। तो सतसंग जी सतगुरु कृपा करन समा हो गया मैं बेनती कर दिया सतसंग क्या जिसने सारी विचार कर रहे सा मेरे सामने गुरजन साहब जी की अष्टपदी आ रही सी कि करतूत पशु की मानस जात लोग पचारा करे दिंदा। मेरा मन किया कि बाबा फरीद जी कहिए कि बाबा जी तुसी सानू चलो असी माड़े काम करदे आ ते सानू कुत्ते नाल ही तुलना देनी सी। मेरा दिल किया मैं बाबा फरीद जी बाबा कबीर साहब जी ने पूछा कि कबीर साहब जी हो ठीक है असी माड़े काम कर दिए पर जे सानू तुसी माड़ा भी कहना तो घट्टो घट कुत्ता तो ना कहो। देखो असी कुत्ता कहने सब तो मतलब नीच कुत्ता
फिर मेरे मन च ख्याल आया नहीं ये नहीं पूछना, जे मैं पूछ लिया कबीर साहब कहणगे भलिया शुकर कर तैन कुत्ता कह दे, तू ये तू ये भी डिजर्व नहीं करता, करतूत पशु की मानस जात लोक पचारा करै दिन रात बार भेक अंतर मल माया छपत नाय कश करै छपाया बाहर ज्ञान ध्यान स्नान। बाल तू बड़ा ज्ञानी ध्यानी बन रहा, अंतर व्यापै लोभ स्वाम। मेरा मन कंब गया। हुण अखीर ते साध सिंह जी मैं हाथ जोड़ के इहो बेनती करदे आ, वाहिगुरु जी मेरे राम ये नीच कर्म हर मेरे गुणवंता हर हर दयाल कर कृपा बख्श अवगुण सब मेरे। भुला दी खिमा फतेह सिंह जी करो जी। वाहिगुरु जी का खालसा वाहिगुरु जी की फतेह। वाहिगुरु जी का खालसा वाहिगुरु जी की फतेह जी। बहुत बहुत धन्यवाद जी वीर आया सिंह जी। इंसान की अंदरली फदीयत जी है खिंच के नक्शा सामने रखिया। मैं गुरु प्यारे अज के ग्रुप में शामिल होने वाले क्लास में नूं माफ़ी चाहना कि कुछ स्पैलिंग मिसटेक साढ़े स्लाइड दे विच हन, एक दो जगह के उत्ते जिहड़े असी जिस तरह उन्होंने ऐप तो चुकिया वो स्पैलिंग आए, हालांकि असी एक स्लाइड भी जी दिखाई भी नहीं जिहदे विच ज़्यादा मिसटेक सी, पर एक लाइन के गलती सी जिहड़े लास्ट लाइन सबर अंदर साबरी तन एवें जाले तो जाले लफ्ज़ का जिहड़ा है स्पैलिंग मिसटेक है, आप तो खिमा चाहते हैं, कृपा करके आप जी ने शुद्ध स्पैलिंग जो है पढ़ लेना जी। तो अज की क्लास में जो नवे आए हैं वीर जी राया सिंह जी को बेनती है कि उन्होंने जानकारी साढ़े नाल करा दें जी। वीर राया सिंह जी, वाहिगुरु जी का खालसा वाहिगुरु वाहिगुरु जी की फतेह।